कमाई दे विचों योगदान पाया जावे। ते कल पूर्णमासी दे भोग पैने हन, पौने नौ तो साढ़े नौ बजे तक बाबा जी टाइम लाउणगे, कथा सुनाउणगे, तुहानू इतिहास सुनाउणगे। आप जी ने इस तरह ही वध तो वध संगत ने दर्शन देने, ते ऐ बेनती जरूर प्रवान कर लेनी जो आप जी ने सरवण कीती है। ज़्यादा ना बोलते हुए इस तरह ही बेनती करते हाँ, तुहानू वध तो वध सेवा करनी। सो आओ हुण आपां हर कियां कथा कहानियां गुरमीत सुनाइयां इतिहास के नाल कथे के नाल जुड़िए। आओ आपां संत ज्ञानी बाबा शेर सिंह जी अंबाला साहब वाले उन्हां तों सरवण करिए। वाहिगुरू जी का खालसा, वाहिगुरू जी की फतेह। गुरु नानक पाद पंकज बंदन, पाद पंकज बंदन, सिमराय अंगद दुख निकंदन, अमरदास गुर हृदय त्यावौ जी हृदय त्यावौ, श्री गुरु रामदास गुण गावो, गुरु अर्जन बिघ्नन के नाशक, बिघ्नन के नाशक, हरे गोबिंद शुभ मत प्रकाशक, श्री हर राय नमो कर जोरी, श्री हर कृष्ण मनाओ बहो, तेग बहादुर परम कृपाला जी परम कृपा, श्री गुरु गोबिंद सिंह विशाला, तारों तरा पर पुन पुन शीसा, वाहिगुरु पुन पुन शीसा, बंदो बार बार जगदीसा, एकंकारा सतगुरु ते प्रसाद सच होए, वाहिगुरु जी की फतेह है। बिघ्न विनाशन जिसमें अमृत ज्ञान है, मानक भगत गुरु ग्रंथ साहिब उदद बंदों कारयन, कहां बुद्ध प्रभ तुच्छ हमारी, बरन सके मेहमा जो तिहारी, हम ना सकत कर सिफत तुम्हारी, आप लिहो तुम कथा सुधारी, हम ना सकत कर सिफत तुम्हारी, आप लिहो तुम कथा सुधार। सतनाम श्री वाहिगुरु साहिब जी, दोहरा भीम चंद कहलूरिया, सैल नरंद बुलंद, सुन सत गुर किस जस को, हृदय विशाल आनंद। वाहिगुरु जी का खालसा, वाहिगुरु जी की फतेह। परम सन्मान जो गुरु की साजी नवाजी होई, गुरु का खास रूप गुरु खालसा सात संगत जी, आप जी अत्यंत वडभागे हो, गरीब नवाज सतगुरु श्री गुरु ग्रंथ साहिब जी की गोद विच बैठ करके सोदा रह राज साहब जी दे पाठ गुरबाणी दा रहस प्राप्त कीता है। आओ हुण गुर इतिहास दी लड़ीवार कथा नाल जुड़ जाइए, जो महाराज कलगीधर पातशाह जी ने रणजीत नगारा वजाया, जिस दी गूंज नाल बाई धार दीआं पहाड़ियां थर थर कंबीआं हन और जालमां दे हिरदे कंब गए हन।
धर्मी सूरबीरां दे हिरदे उत्साह नाल भरपूर हो गए हैं। ऐसा सतगुरु जी ने नगारा बजाया श्री आनंदपुर साहब के इलाके विच। जदों इहदी गर्जना राजा भीम चंद दे कन्नां च पई सुन के बड़ा अचंभा होया। अपने वजीर नूं पुछया, मेरे राज विच इह नगारा किस दा वज रहा है? कि किसी ने मेरे राज ते हमला कर दिता है? कोई दूसरा राजा आ गया? वजीर ने आख्या, नहीं राजा जी, ये सतगुरु महाराज गुरु नानक देव जी की गद्दी दे मालक गुरु तेग बहादुर साहब जी दे लखते जिगर सूरबीर बहादुर योधे श्री गुरु गोबिंद सिंह साहब जी का नगारा बज रहा है। वो अपनी मौज विच विचरदे ने। अपने दादा गुरु हरगोबिंद साहब जी की तरह बड़े बहादुर सूरमे योधे हैं। एहो जे महापुरशां नाल विगाड़ नहीं चाहीदी, बल्कि गुआंढी बली होवे तां उहदे नाल बना के रखी दी है। किसे वेले औखे वेले गुआंढी काम आउंदा है। आपां गुरु साहब नाल प्रेम रखांगे तां चंगे रहांगे। ये सुन के राजा भीम चंद नूं कुछ शांति जी मिली। उसने फिर गुरु साहब जी नूं मिलण दीआं तैयारियां किवें कीतीआं वह कथा अज दे प्रकरणां विच आप जी सरवण करो। अपनी बिरती नूं श्री आनंदपुर साहब कलगियां वाले पातशाह दे चरणां च लै चलीए ते बेनती करिए भी गरीब नवाज जिन्ना समा आप जी की कथा सुननी है उन्ना चर साडी बिरती तुहाडे चरणां विच ही रहे, क्योंकि कथा का यह महात्म है। कथा जिथों आई है ना उत्थे लै जांदी है। किनू लैके जांदी है? साडी सुरती नूं। ते सुरती का ही सफर है साध संगत जी गुरु घर दे विच। मन बिरतियां जोड़ के आखो, सतनाम वाहे गुरु साहिब जी, सतनाम श्री वाहे गुरु साहिब जी। दोहरा भीम चंद कहलूरिया, राजा भीम चंद कहलूर दा राजा, श्याम नरिंद बिलंद, ए बाई धार दे पहाड़ी राजा चो वड्डा राजा है। सुन सतगुर के सुजस को, श्री कलगी धर महाराज दी महिमा सुन के विशाल आनंद, बड़ा आनंद होया, उस नूं सुख मिलया है। जो पई सचिवन संग मंत्र पुन करे, फिर अपने मंत्रियां नाल सलाह करन लगा। संद बिखे गुण ब्रिंद बिचरियो, कहन लगा, ठीक है तुहाडी गल, ताकतवर सज्जन मित्र होवे गुआंढी होवे ते उहदे नाल बना के रखण च बड़े फायदे हुंदे ने। सुनो वजीर प्रथम तह जईए, अपने वजीर देवी दास नूं कहन लगा, वजीर जी पहला तुसीं जाओ, भेत सकल बातन ते पईए, और वजीर जी तुसीं जा के सारी गल बात भेत पाओ। गुरु गोबिंद सिंह जी दा सुभाअ किदां दा है, वह नगारा क्यों बजाते ने, फौजा क्यों रखते ने, उन्होंने इरादे की ने, आने वाले समय च करना की चाहते ने, इन सारिया गलों का पता लगेगा जदों तुसी गुरु जी नू जा के मिलोगे। क्योंकि बोले तोले बिना कैसे गुण जानी है। विद्वाना ने कहा भी जिन्ना चर किसी चीज़ नू आपां तोलदे नहीं उहदा वजन किन्ना है पता नहीं लगता। जिन्ना चिर किसी बंदे नाल आपां गलबात ही नहीं करते, बह के डायलॉग नहीं करते, वह बंदा दे मन में की है पता नहीं चलना। सो गुरु गोबिंद सिंह साहब जी नाल गलबात करो, पता लगेगा भी उन्हां दा इरादा की है। हम कन्ने पहु टेकन माथा, साडे कन्नों मत्था टेकिया जी, यह पहाड़ की बोली है। आपां कहिंदे साडे वल्लों, वह कहिंदे साडे कन्नों, हम कन्नों यानी साडे वालों गुरु नूं मत्था टेकिया जे। हुण गुर साथ मेल की गाथा, फिर गुरु साहब नाल साडी मुलाकात दा समां नियत करिया जे। उन्हां नूं पुछिया जे भी गुरु जी राजा भीम चंद तुहाडे दर्शन करन लई आउणा चाहुंदा है, कदों आईए, कदों इजाजत दिओगे? अपर नरेशन सम हम नाही, असी होर राजयां वर्गे नहीं हां, सदा बास बासै पुर पाही, असी गुरु दे कोल रहने हां, गुरु दे गवांडी हां, असी भी गुरु नूं मिलना है ते गुरु ने भी सानू मिलना है। अनेक बिदन के राजन काज, क्योंकि जेडे राज काज दे काम हन ये कई किस्म दे हुंदे है। राजयां नूं कई चीज़ां दा उतरा चढ़ा देखना पैंदा। राजनीति भी एक बड़ी तपस्या है। राजनीति कोई सौखा काम नहीं। सब तो ज़्यादा जिंदगी च घट सौंदे ने ते राजे सौंदे ने। नींद ही नहीं आउंदी, फिकरां विच जिंदगी लंघ जांदी।
ਸੋ ਸਾਨੂੰ ਰਾਜਿਆਂ ਨੂੰ ਬੜੀਆਂ ਗੱਲਾਂ ਦਾ ਖਿਆਲ ਰੱਖਣਾ ਪੈਂਦਾ ਹੈ। ਪਰੇ ਆਣ ਜਦ ਚਮੂ ਸਮਾਜ ਹਾਂ ਕਹਿੰਦੇ ਕਿਤੇ ਫੌਜ ਦੀ ਲੋੜ ਪੈਂਦੀ ਹੈ, ਕਿਤੇ ਜੰਗ ਦੀ ਲੋੜ ਪੈਂਦੀ ਹੈ, ਅਜੇ ਆਪਣਾ ਗੁਆਂਢੀ ਚੰਗਾ ਹੋਵੇ ਤੇ ਉਹਦੀ ਮਦਦ ਦੀ ਲੋੜ ਪੈਂਦੀ ਹੈ। ਸੰਦ ਕਰੇ ਸੁਧ ਰਹਿਦੂ ਔਰ ਜੇ ਗੁਰੂ ਗੋਬਿੰਦ ਸਿੰਘ ਨਾਲ ਸਾਡੀ ਸੰਧੀ ਹੋ ਜਾਂਦੀ ਹੈ, ਗੁਰੂ ਗੋਬਿੰਦ ਸਿੰਘ ਜੀ ਨਾਲ ਸਾਡਾ ਪ੍ਰੇਮ ਬਣ ਜਾਂਦਾ ਹੈ, ਤਾਂ ਉਹਨਾਂ ਨੂੰ ਵੀ ਫਾਇਦਾ ਹੋਵੇਗਾ ਤੇ ਸਾਨੂੰ ਵੀ ਫਾਇਦਾ ਹੋਵੇਗਾ। ਘਾਟ ਸਕੈ ਨਹਿ ਸ਼ਤਰੂ ਜ਼ੋਰ ਜੇ ਅਸੀਂ ਆਪਸ ਵਿੱਚ ਮਿਲ ਕੇ ਰਵਾਂਗੇ ਤੇ ਦੁਸ਼ਮਣ ਸਾਡੇ ਤੇ ਜ਼ੋਰ ਨਹੀਂ ਪਾ ਸਕੇਗਾ। ਸਭੀ ਰੀਤ ਹੋਏ ਹਮ ਆਛੇ ਸਾਰਿਆਂ ਵਾਸਤੇ ਇਹ ਗੱਲ ਚੰਗੀ ਹੈ। ਮਨੈ ਸਹਾਇਕ ਜਬ ਹੂੰ ਬਾਛੇ ਅਜੇ ਗੁਰੂ ਗੋਬਿੰਦ ਸਿੰਘ ਇੱਛਾ ਕਰਨ ਜਦੋਂ ਸਾਨੂੰ ਲੋੜ ਹੋਵੇ ਅਸੀਂ ਉਹਨਾਂ ਨੂੰ ਬੁਲਾਈਏ ਤੇ ਉਹ ਸਾਡੀ ਮਦਦ ਤੇ ਆ ਜਾਣ, ਉਹਨਾਂ ਨੂੰ ਲੋੜ ਪਵੇ ਤੇ ਅਸੀਂ ਉਹਨਾਂ ਦੀ ਮਦਦ ਤੇ ਪਹੁੰਚ ਜਾਈਏ। ਦੇਖੋ ਸਾਧ ਸੰਗਤ ਜੀ ਕੁਦਰਤ ਦੇ ਰੰਗ ਕੈਸੇ ਨਿਆਰੇ ਹਨ। ਰਾਜਾ ਭੀਮ ਚੰਦ ਇਸ ਵੇਲੇ ਕੀ ਸੋਚ ਰਿਹਾ ਤੇ ਗੁਰੂ ਸਾਹਿਬ ਨਾਲ ਮੁਲਾਕਾਤ ਕਰਨ ਤੋਂ ਬਾਅਦ ਉਹਦੀ ਸੋਚ ਕਿਵੇਂ ਬਦਲ ਜਾਣੀ ਹੈ? ਵਾਹਿਗੁਰੂ ਪਰਮੇਸ਼ਰ ਦੇ ਰੰਗਾਂ ਤੋਂ ਡਰੀਏ, ਸ਼ਾਹ ਮੁਹੰਮਦ ਦਾ ਉਸ ਤੋਂ ਸਦਾ ਡਰੀਏ, ਪਾਤਸ਼ਾਹ ਤੋਂ ਭੀਖ ਮੰਗਾਵਦਾ ਹੀ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਹੈ। ਹੁਣ ਰਾਜਾ ਭੀਮ ਚੰਦ ਦੀ ਇਸ ਵੇਲੇ ਸੋਚ ਵੇਖੋ ਤੁਸੀਂ ਕਿੰਨੀ ਚੰਗੀ ਲੱਗ ਰਹੀ ਹੈ। ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਨਾਲ ਸਾਡੀ ਦੋਸਤੀ ਹੋ ਜਾਵੇ ਔਖੇ ਵੇਲੇ ਸਾਨੂੰ ਕੰਮ ਆਵੇਗਾ ਤੇ ਅਸੀਂ ਗੁਰੂ ਨੂੰ ਬੁਲਾ ਲਾਂਗੇ, ਗੁਰੂ ਨੂੰ ਕੰਮ ਪਵੇਗਾ ਤੇ ਅਸੀਂ ਗੁਰੂ ਦੀ ਮਦਦ ਤੇ ਚਲੇ ਜਾਵਾਂਗੇ। ਜਿਸ ਮਨਹਿ ਮੋਹਿ ਮਿਲਾਪ ਜੇ ਗੁਰੂ ਗੋਬਿੰਦ ਸਿੰਘ ਜੀ ਮੇਰੇ ਨਾਲ ਮੁਲਾਕਾਤ ਕਰਨੀ ਮੰਨ ਜਾਂਦੇ ਨੇ, ਮੇਰੇ ਨਾਲ ਮਿਲਾਪ ਕਰਨਾ ਉਹ ਸਵੀਕਾਰ ਕਰ ਲੈਂਦੇ ਨੇ, ਪਹੁੰਚ ਆਪ ਕੀ ਲੀਜੈ ਥਾਪ ਤੇ ਵਜ਼ੀਰ ਜੀ ਤੁਸੀਂ ਦਿਨ ਪੱਕਾ ਕਰਕੇ ਆਇਆ ਜੇ ਮੁਲਾਕਾਤ ਸਾਡੀ ਜਿਹੜੀ ਮੀਟਿੰਗ ਹੋਣੀ ਹੈ ਗੁਰੂ ਗੋਬਿੰਦ ਸਿੰਘ ਦੇ ਨਾਲ, ਉਸ ਮੀਟਿੰਗ ਦਾ ਸਮਾਂ ਪੱਕਾ ਕਰਕੇ ਆਇਆ ਜੇ। ਆਪਣੋ ਓਜ ਪ੍ਰਤਾਪ ਦਿਖਾਓ ਤੇ ਐਵੇਂ ਨਾ ਝੁੱਕ ਕੇ ਵੀ ਨਾ ਜਾਇਆ ਜੇ, ਆਪਾਂ ਰਾਜੇ ਹਾਂ, ਥੋੜ੍ਹਾ ਜਿਹਾ ਆਪਣੀ ਗੱਲ ਵੀ ਆਪਣੀ ਗੜਸ ਵੀ ਦੱਸਿਆ ਜੇ ਵੀ ਅਸੀਂ ਵੀ ਕੁਝ ਹਾਂ। ਇੱਥੇ ਆ ਗਿਆ ਹੰਕਾਰ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦਾ ਆਪਣਾ ਪ੍ਰਤਾਪ ਵੀ ਦਿਖਾਇਆ ਜੇ ਗੁਰੂ ਨੂੰ ਵੀ ਅਸੀਂ ਕੋਈ ਐਵੇਂ ਨਹੀਂ ਹਾਂ, ਆਪਣੀ ਵੱਧ ਚੜ੍ਹ ਕੇ ਵਡਿਆਈ ਕਰੀਦੀ ਹੁੰਦੀ ਹੈ ਦੂਜੇ ਦੇ ਸਾਹਮਣੇ, ਤਾਂ ਆਪਣਾ ਪ੍ਰਭਾਵ ਦੂਜੇ ਦੇ ਮਨ ਤੇ ਪੈਂਦਾ ਹੈ। ਨਿਰਿਪ ਸਭ ਤੇ ਵਡਿਆਈ ਬਤਾਵਹੁ ਰਾਜਾ ਭੀਮ ਚੰਦ ਮੇਰਾ ਨਾਮ ਹੈ, 22 ਧਾਰ ਦੇ ਰਾਜਿਆਂ ਵਿੱਚੋਂ ਵੱਡਾ ਮੈਂ ਹੀ ਹਾਂ, ਇਹ ਗੁਰੂ ਗੋਬਿੰਦ ਸਿੰਘ ਨੂੰ ਸਮਝਾ ਦਿਆ ਜੇ ਚੰਗੀ ਤਰ੍ਹਾਂ। ਅਨੇਕ ਪ੍ਰਕਾਰੀ ਇਸ ਤਰ੍ਹਾਂ ਦੀਆਂ ਗੱਲਾਂ ਆਪਣੇ ਵਜ਼ੀਰ ਨੂੰ ਅਨੇਕ ਪ੍ਰਕਾਰ ਦੀਆਂ ਸਿਖਾ ਕੇ ਵਜ਼ੀਰ ਗਿਰੀਸ਼ ਹੰਕਾਰੀ ਹੰਕਾਰੀ ਭੀਮ ਚੰਦ ਨੇ ਆਪਣਾ ਵਜ਼ੀਰ ਸ੍ਰੀ ਅਨੰਦਪੁਰ ਸਾਹਿਬ ਵੱਲ ਤੋਰ ਦਿੱਤਾ। ਮਾਨਵ ਬ੍ਰਿੰਦ ਸੰਗ ਕਰ ਦੀਨੇ ਵਜ਼ੀਰ ਦੇ ਨਾਲ ਬਹੁਤ ਸਾਰੇ ਬੰਦੇ ਪੜ੍ਹੇ ਲਿਖੇ ਸਿਆਣੇ ਵਿਦਵਾਨ ਤੇ ਉਹਦੇ ਨੌਕਰ ਚਾਕਰ ਤੇ ਉਹਦੇ ਨਾਲ ਫੌਜ ਵੀ ਭੇਜੀ ਹੈ। ਰਜਤ ਲਸ਼ਟਕਾ ਕਰ ਗਹਿ ਲੀਨੇ ਰਾਜੇ ਦਾ ਵਜ਼ੀਰ ਜਾ ਰਿਹਾ, ਇਸ ਕਰਕੇ ਉਹਦੇ ਅੱਗੇ ਅੱਗੇ ਚੋਬਦਾਰ ਵੀ ਭੇਜੇ ਨੇ, ਸੋਨੇ ਦੀਆਂ ਡਾਂਗਾਂ ਫੜੀਆਂ ਹੋਈਆਂ, ਅੱਜ ਇਹਨਾਂ ਨੂੰ ਚੋਭਾਂ ਕਹਿੰਦੇ ਆ, ਇਹ ਸਾਧ ਸੰਗਤ ਜੀ ਚਾਂਦੀ ਦੀਆਂ ਜਾਂ ਸੋਨੇ ਦੀਆਂ ਬਣੀਆਂ ਹੁੰਦੀਆਂ, ਸੋ ਚਾਂਦੀ ਦੀਆਂ ਚੋਭਾਂ ਲੈ ਕੇ ਅੱਗੇ ਅੱਗੇ ਚੋਬਦਾਰ ਤੁਰੇ ਆਉਂਦੇ ਨੇ। ਚੜ ਸੁੰਦਰ ਚੰਪਾਨ ਔਰ ਰਾਜੇ ਦਾ ਵਜ਼ੀਰ ਬੜੀ ਸੋਹਣੀ ਪਾਲਕੀ ਵਿੱਚ ਸਵਾਰ ਹੋ ਕੇ ਚੱਲਿਆ। ਅੱਜ ਕੱਲ੍ਹ ਜਿਵੇਂ ਸਭ ਤੋਂ ਵਧੀਆ ਸਵਾਰੀ ਆਪਾਂ ਕਾਰ ਦੀ ਮੰਨਦੇ ਹਾਂ ਜਾਂ ਹਵਾਈ ਜਹਾਜ਼ ਦੀ ਮੰਨਦੇ ਹਾਂ, ਉਹਨਾਂ ਦਿਨਾਂ ਦੇ ਵਿੱਚ ਸਾਧ ਸੰਗਤ ਜੀ ਸਭ ਤੋਂ ਆਰਾਮ ਦੀ ਸਵਾਰੀ ਪਾਲਕੀ ਦੀ ਹੁੰਦੀ ਸੀ। ਪਾਲਕੀ ਵਿੱਚ ਵੱਡੇ ਲੋਕ ਬਹਿ ਕੇ ਜਾਂਦੇ ਸੀ, ਮੋਢਿਆਂ 'ਤੇ ਕਹਾਰ ਉਹਨਾਂ ਦੀ ਪਾਲਕੀ ਚੁੱਕ ਲੈਂਦੇ ਸੀ। ਵਜ਼ੀਰ ਨੂੰ ਪਾਲਕੀ 'ਚ ਬਿਠਾ ਲਿਆ ਤੇ ਮੋਢਿਆਂ 'ਤੇ ਕਹਾਰਾਂ ਨੇ ਪਾਲਕੀ ਚੁੱਕ ਲਈ ਹੈ। ਚੱਲੇ ਢਲੈਤ ਸ਼ਸਤਰ ਧਰ ਪਾਨ ਢਾਲਾਂ ਤਲਵਾਰਾਂ ਵਾਲੇ ਬਰਛਿਆਂ ਵਾਲੇ ਬੰਦੂਕਾਂ ਵਾਲੇ ਸ਼ਸਤਰਧਾਰੀ ਯੋਧੇ ਸਿਪਾਹੀ ਅੱਗੇ ਪਿੱਛੇ ਪਾਲਕੀ ਦੇ ਤੁਰ ਪਏ ਹਨ। ਉਸ ਪ੍ਰਸੰਗ ਨਿਰਪ ਕੋ ਤਿਸ ਬੇਰਾ ਉਧਰੋਂ ਸਾਧ ਸੰਗਤ ਜੀ ਰਾਜੇ ਦਾ ਇਹ ਪ੍ਰਸੰਗ ਆਪ ਜੀ ਨੇ ਸੁਣਿਆ ਵੀ ਕਿਵੇਂ ਰਾਜੇ ਨੂੰ ਪਤਾ ਲੱਗਾ ਗੁਰੂ ਸਾਹਿਬ ਦੇ ਨਗਾਰੇ ਦਾ ਤੇ ਕਿਵੇਂ ਰਾਜੇ ਨੇ ਆਪਣੇ ਮੰਤਰੀ ਨੂੰ ਉਸੇ ਵੇਲੇ ਸ੍ਰੀ ਅਨੰਦਪੁਰ ਸਾਹਿਬ ਵੱਲ ਜਾਣ ਦਾ ਹੁਕਮ ਦਿੱਤਾ। ਇਤ ਸਤਿਗੁਰ ਬਹੁ ਖੇਲ ਅਖੇਰਾ ਹੁਣ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਕਲਗੀਧਰ ਪਾਤਸ਼ਾਹ ਮਹਾਰਾਜ ਸ਼ਿਕਾਰ ਖੇਡ ਕੇ ਹਟੇ ਬਜਤ ਰਣਜੀਤ ਨਗਾਰਾ ਉਹ ਨਗਾਰਾ ਵਜਾਉਂਦੇ ਹੋਏ ਪਹਾੜਾਂ ਵਿੱਚ ਘੁੰਮ ਕੇ ਸ਼ਿਕਾਰ ਖੇਡ ਕੇ ਵਾਪਸ ਆਨੰਦਪੁਰ ਸਾਹਿਬ ਵੱਲ ਪਰਤ ਪਏ ਹਨ। ਦੁਗਣ ਵੀਰ ਰਸ ਭਟਨ ਧਾਰਾ ਅੱਗੇ ਨਾਲੋਂ ਯੋਧਿਆਂ ਵਿੱਚ ਅੱਜ ਦੁੱਗਣਾ ਵੀਰ ਰਸ ਸੀ ਕਿਉਂਕਿ ਨਗਾਰੇ ਦੇ ਵਿੱਚ ਕੁਦਰਤੀ ਕਲਾ ਹੈ। ਜਦੋਂ ਨਗਾਰਾ ਵੱਜਦਾ ਨਾ ਉਦੋਂ ਸੂਰਮਿਆਂ ਦੇ ਡੋਲੇ ਆਪੇ ਹੀ ਫਰਕਣ ਲੱਗ ਜਾਂਦੇ, ਉਹਨਾਂ ਦੇ ਅੰਦਰ ਜੋਸ਼ ਆ ਜਾਂਦਾ। ਨਗਾਰੇ ਦੇ ਵਿੱਚ ਮਹਾਰਾਜ ਅਕਾਲ ਪੁਰਖ ਪਰਮੇਸ਼ਰ ਨੇ ਹੀ ਸ਼ਕਤੀ ਪਾਈ ਹੋਈ ਹੈ। ਇਸੇ ਕਰਕੇ ਅਰਦਾਸਾਂ ਵਿੱਚ ਆਪਾਂ ਰੋਜ਼ ਜਿੱਥੇ ਗੁਰੂ ਸਾਹਿਬ ਦੇ ਗੁਰਧਾਮਾਂ ਨੂੰ, ਝੰਡਿਆਂ ਬੁੰਗਿਆਂ ਨੂੰ, ਨਿਸ਼ਾਨਾਂ ਨੂੰ, ਸਰੋਵਰਾਂ ਨੂੰ, ਬੌਲੀਆਂ ਨੂੰ ਚੇਤੇ ਕਰਦੇ ਹਾਂ, ਉੱਥੇ ਇਹ ਵੀ ਅਰਦਾਸ ਵਿੱਚ ਕਹਿੰਦੇ ਹਾਂ ਵੀ ਗੁਰੂ ਘਰ ਦੇ ਨਿਸ਼ਾਨ ਅਤੇ ਨਗਾਰੇ। ਇਹ ਨਗਾਰਾ ਕੋਈ ਛੋਟੀ ਚੀਜ਼ ਨਹੀਂ ਹੈ, ਨਗਾਰਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸੇ ਨੂੰ ਬਖਸ਼ਿਆ। ਜਦੋਂ ਰਣਜੀਤ ਨਗਾਰੇ ਦੇ ਚੋਭਾਂ ਵੱਜਦੀਆਂ ਨੇ ਉਸ ਵੇਲੇ ਸੂਰਮਿਆਂ ਦਾ, ਬਹਾਦਰਾਂ ਦਾ ਉਤਸ਼ਾਹ ਦੁੱਗਣਾ ਚੁੱਗਣਾ ਹੋ ਜਾਂਦਾ ਹੈ। ਸੋ ਬੜੇ ਉਤਸ਼ਾਹ ਦੇ ਨਾਲ ਅੱਜ ਸੂਰਮੇ ਵਾਪਸ ਪਰਤੇ ਸ਼ਿਕਾਰ ਖੇਡ ਕੇ। ਦਿਨ ਪ੍ਰਤ ਅਧਿਕ ਪ੍ਰਤਾਪ ਸਮਾਜਾ ਸ੍ਰੀ ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਦਾ ਸਮਾਜ, ਉਹਨਾਂ ਦਾ ਪ੍ਰਤਾਪ, ਉਹਨਾਂ ਦਾ ਜਾਹੋ ਜਲਾਲ ਦਿਨੋ ਦਿਨ ਵੱਧਦਾ ਹੀ ਜਾ ਰਿਹਾ ਹੈ। ਜਿਸ ਪ੍ਰਕਾਰ ਹੋਏ ਕੋ ਵੱਡ ਰਾਜਾ, ਜਿਵੇਂ ਕੋਈ ਵੱਡਾ ਰਾਜਾ ਮਹਾਰਾਜਾ ਕੋਈ ਚੱਕਰਵਰਤੀ ਸਮਰਾਟ ਹੁੰਦਾ ਨਾ, ਜਿੰਨਾ ਰਾਜਿਆਂ ਮਹਾਰਾਜਿਆਂ ਦਾ ਲਾਓ ਲਸ਼ਕਰ ਹੁੰਦਾ, ਜਿੰਨਾ ਰਾਜਿਆਂ ਮਹਾਰਾਜਿਆਂ ਦੀ ਚੜ੍ਹਤ ਹੁੰਦੀ ਹੈ, ਏਦਾਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਪ੍ਰਤਾਪ ਵੱਧਦਾ ਹੀ ਜਾ ਰਿਹਾ ਹੈ। ਸ਼ਸਤਰ ਪ੍ਰਹਾਰਨ ਬਾਤਨ ਕਰਤੇ ਮਹਾਰਾਜ ਆਪਣੇ ਨਾਲ ਦੇ ਸੂਰਮੇ ਯੋਧਿਆਂ ਨਾਲ ਸ਼ਸਤਰ ਵਿਦਿਆ ਦੀਆਂ ਗੱਲਾਂ ਬਾਤਾਂ ਕਰਦੇ ਜਾ ਰਹੇ, ਘੋੜੇ ਤੇ ਚੜੇ ਹੋਏ ਨੇ, ਸ਼ਿਕਾਰ ਖੇਡ ਕੇ ਵਾਪਸ ਆਨੰਦਪੁਰ ਸਾਹਿਬ ਨੂੰ ਪਰਤੇ ਆਉਂਦੇ ਨੇ ਤੇ ਕਿਵੇਂ ਸ਼ਸਤਰ ਚਲਾਈਦਾ, ਕਿਵੇਂ ਬਰਛੇ ਨਾਲ ਸ਼ਿਕਾਰ ਖੇਡੀਦਾ, ਕਿਵੇਂ ਤਲਵਾਰ ਨਾਲ, ਕਿਵੇਂ ਤੀਰ ਨਾਲ, ਕਿਵੇਂ ਗੋਲੀ ਨਾਲ, ਇਹਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਯੋਧਿਆਂ ਨੂੰ ਉਪਦੇਸ਼ ਦਿੰਦੇ ਹਨ। ਕਿਉਂਕਿ ਸ਼ਸਤਰ ਵਿੱਦਿਆ ਸਾਧ ਸੰਗਤ ਜੀ ਕੋਈ ਸੌਖਾ ਕੰਮ ਨਹੀਂ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਸ਼ਿਕਾਰ ਖੇਡਣ ਦੀ ਮਰਿਆਦਾ ਆਰੰਭ ਕੀਤੀ ਉਹ ਵੀ ਸ਼ਸਤਰਾਂ ਵਾਸਤੇ ਕੀਤੀ। ਕਈ ਲੋਕ ਸਮਝਦੇ ਆ ਵੀ ਗੁਰੂ ਸਾਹਿਬ ਮਾਸ ਖਾਣ ਵਾਸਤੇ ਸ਼ਿਕਾਰ ਖੇਡਦੇ ਸੀ, ਨਹੀਂ, ਗੁਰੂ ਸਾਹਿਬ ਦੇ ਸ਼ਿਕਾਰ ਖੇਡਣ ਦਾ ਮਤਲਬ ਸੀ ਵੀ ਜਿਹੜਾ ਜਾਨਵਰ ਨੂੰ ਅਸੀਂ ਘੇਰ ਕੇ ਮਾਰਨਾ ਹੈ, ਆਪਣੇ ਸਰੀਰ ਦੀ ਕਸਰਤ ਪੂਰੀ ਹੋਣੀ ਹੈ ਅਤੇ ਉਹਦੇ ਉੱਤੋਂ ਵਾਰ ਕਰਕੇ ਉਹਦਾ ਖੂਨ ਡੁੱਲਣਾ, ਉਹ ਡੁੱਲਦੇ ਹੋਏ ਖੂਨ ਨੂੰ ਵੇਖ ਕੇ ਦਿਲ ਨਾ ਘਬਰਾ ਜਾਵੇ। ਜਿਹੜਾ ਪਹਿਲਾ ਸਟੈਪ ਕਰ ਲਏਗਾ ਨਾ ਸ਼ਿਕਾਰ ਖੇਡਣ ਦਾ, ਉਹ ਦੂਜਾ ਸਟੈਪ ਜੰਗ ਦਾ ਤਾਂ ਹੀ ਕਰ ਸਕੇਗਾ। ਸੋ ਜੰਗ ਦਾ ਨਾਂ ਲੈਣਾ ਕੋਈ ਸਾਧ ਸੰਗਤ ਜੀ ਸੌਖਾ ਹੈ, ਜੰਗ ਵਿੱਚ ਜਾਣਾ ਬੜਾ ਔਖਾ ਹੈ। ਯੁੱਧ ਕੀ ਬਾਤ ਬੁਰੀ ਸਭ 'ਤੇ, ਦਸਵੇਂ ਪਾਤਸ਼ਾਹ ਨੇ ਆਪ ਵੀ ਬਾਣੀ 'ਚ ਲਿਖਿਆ ਵੀ ਯੁੱਧ ਦੀ ਗੱਲ ਸੌਖੀ ਨਹੀਂ ਹੁੰਦੀ। ਸਤਿਗੁਰੂ ਪਾਤਸ਼ਾਹ ਯੁੱਧ ਦੀਆਂ ਗੱਲਾਂ ਯੋਧਿਆਂ ਨਾਲ ਕਰਦੇ ਆ ਰਹੇ ਨੇ। ਚਲਤ ਸਮੁਖਪੁਰ ਅਨੰਦ ਨਿਹਰਤੇ ਔਰ ਸ੍ਰੀ ਅਨੰਦਪੁਰ ਸਾਹਿਬ ਵੱਲ ਤੁਰੇ ਆਉਂਦੇ ਨੇ। ਸ਼ਿਕਰੇ ਬਾਜ ਸਵਾਨ ਸਮੁਦਾਏ ਬਾਜ ਰੱਖੇ ਨੇ ਹੱਥਾਂ ਵਿੱਚ, ਬਾਜ ਫੜੇ ਹੋਏ ਨੇ, ਸ਼ਿਕਰੇ ਫੜੇ ਹੋਏ ਨੇ ਤੇ ਸ਼ਿਕਾਰੀ ਕੁੱਤੇ ਵੀ ਨਾਲ ਨੇ। ਵੀਰ ਸ਼ਿਕਾਰ ਧਾਏ ਅਗਵਾਈ ਔਰ ਸ਼ਿਕਾਰ ਖੇਡਣ ਦੇ ਜਿਹੜੇ ਤਜਰਬੇਕਾਰ ਹੁੰਦੇ ਨੇ, ਜਿਹਨਾਂ ਨੂੰ ਸ਼ਿਕਾਰੀਆਂ ਨੂੰ ਸ਼ਿਕਾਰ ਦੀ ਬੜੀ ਜ਼ਿਆਦਾ ਪ੍ਰੈਕਟਿਸ ਹੁੰਦੀ ਹੈ, ਉਹਨਾਂ ਨੂੰ ਮੀਰ ਸ਼ਿਕਾਰੀ ਕਹਿੰਦੇ ਨੇ। ਰਾਜਿਆਂ ਮਹਾਰਾਜਿਆਂ ਦੇ ਕੋਲ ਮੀਰ ਸ਼ਿਕਾਰੀ ਹੁੰਦੇ ਸੀ, ਗੁਰੂ ਸਾਹਿਬ ਦੇ ਕੋਲ ਵੀ ਮੀਰ ਸ਼ਿਕਾਰੀ ਹਨ। ਧੂੜ ਛਾਦਿਓ ਅਸਮਾਨ ਤੇ ਘੋੜਿਆਂ ਦੇ ਖੁਰਾਂ ਨਾਲ ਧੂੜ ਉੱਡ ਕੇ ਅਸਮਾਨ ਨੂੰ ਚੜ੍ਹੀ ਹੈ ਤੇ ਅਸਮਾਨ ਢੱਕਿਆ ਗਿਆ ਹੈ। ਆਨ ਪਹੁੰਚੇ ਕਿਰਪਾ ਨਿਧਾਨ ਕਲਗੀਆਂ ਵਾਲੇ ਪਾਤਸ਼ਾਹ ਕਿਰਪਾ ਦੇ ਸਾਗਰ, ਕਿਰਪਾ ਦੇ ਨਿਧਾਨ ਸਤਿਗੁਰੂ ਸ੍ਰੀ ਅਨੰਦਪੁਰ ਸਾਹਿਬ ਆਪ ਪਹੁੰਚੇ ਨੇ। ਸਤਿਗੁਰੂ ਪਾਤਸ਼ਾਹ ਦੇ ਨਗਾਰੇ ਦੀ ਆਵਾਜ਼ ਜਦੋਂ ਅਨੰਦਪੁਰ ਦੀਆਂ ਇਸਤਰੀਆਂ ਨੇ, ਬੱਚਿਆਂ ਨੇ, ਬੁੱਢਿਆਂ ਨੇ, ਲੋਕਾਂ ਨੇ ਸੁਣੀ ਹੈ ਤੇ ਬੀਬੀਆਂ, ਬੱਚੇ, ਬੁੱਢੇ, ਨਗਰ ਦੇ ਲੋਕ, ਮਹਾਰਾਜ ਦਾ ਜਾਹੋ ਜਲਾਲ ਵੀ ਨਗਾਰਾ ਵੱਜ ਰਿਹਾ, ਆ ਗਏ ਨੇ ਵਾਪਸ ਪਾਤਸ਼ਾਹ ਤੇ ਲੋਕ ਗਲੀਆਂ ਜਾ ਕੇ ਖੜ ਗਏ, ਕੋਠਿਆਂ ਤੇ ਚੜ੍ਹ ਕੇ ਸੰਗਤਾਂ ਨਮਸਕਾਰ ਕਰਦੀਆਂ ਵੀ ਕਲਗੀਧਰ ਪਾਤਸ਼ਾਹ ਮਹਾਰਾਜ, ਸਾਰੀ ਦੁਨੀਆਂ ਦੇ ਮਾਲਕ ਬਾਦਸ਼ਾਹ ਸਲਾਮਤ ਸਤਿਗੁਰੂ ਆ ਰਹੇ ਨੇ। ਕੋ ਥਿਰ ਦੁਆਰੇ ਕੋਈ ਮੂੰਹ ਆਪਣੇ ਦਰਵਾਜ਼ੇ
ਚ ਖੜ ਗਿਆ ਹੈ, ਕੋਈ ਆਪਣੀ ਛੱਤ ਤੇ ਖੜਾ ਹੈ ਤੇ ਕੋਈ ਚੁਬਾਰੇ ਚ ਖੜਾ ਹੈ। ਮੁਦਤ ਮੁਦਤ ਜਨ ਬਦਤ ਨਿਹਾਰੀ, ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਤਾਪ ਵੇਖ ਰਹੇ ਨੇ। ਸੰਧਿਆ ਸਮੇਂ ਪ੍ਰਵੇਸ਼ੇ ਆਏ, ਪ੍ਰਹਿਰਾਸ ਦੇ ਸਮੇਂ ਤੋਂ ਕੁਝ ਮਿੰਟ ਪਹਿਲਾਂ ਹੀ ਗੁਰੂ ਸਾਹਿਬ ਘਰ ਪਰਤੇ ਨੇ। ਉਤਰੇ ਸਤਿਗੁਰ ਹਰਖ ਉਪਾਈ, ਔਰ ਮਹਾਰਾਜ ਸੱਚੇ ਪਾਤਸ਼ਾਹ ਉਤਰ ਕੇ ਰਹਿਰਾਸ ਦਾ ਪਾਠ ਸੁਣਿਆ ਹੈ। ਖਾਣ ਪਾਨ ਕਰ ਸੁਖ ਸੋ ਸੋਏ, ਔਰ ਲੰਗਰ ਪ੍ਰਸ਼ਾਦ ਛਕ ਕੇ ਸੁਖ ਨਾਲ ਰਾਤ ਨੂੰ ਸੁਤੇ ਹਨ। ਨਿਜ ਨਿਜ ਸਦਨ ਥਿਰੇ ਸਭ ਕੋਏ, ਔਰ ਆਪਣੇ ਆਪਣੇ ਘਰਾਂ ਵਿਚ ਸਾਰਿਆਂ ਨੇ ਆਰਾਮ ਕੀਤਾ ਹੈ। ਜਾਮ ਜਾਮਨੀ ਜਗੋ ਨਿਹਾਰੇ, ਜਦੋਂ ਅੰਮ੍ਰਿਤ ਵੇਲਾ ਸਵਾ ਪਹਿਰ ਰਾਤ ਰਹਿੰਦੀ ਹੈ, ਦੋ ਢਾਈ ਵੱਜਦੇ ਹਨ, ਨੌਬਤ ਵੱਜਣ ਲੱਗੀ ਗੁਰਦੁਆਰੇ, ਉਦੋਂ ਗੁਰੂ ਘਰ ਚ ਨੌਬਤਾਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ। ਅੰਮ੍ਰਿਤ ਵੇਲੇ ਨਗਾਰੇ ਤੇ ਫਿਰ ਚੋਭਾਂ ਲੱਗਦੀਆਂ, ਉੱਠੋ ਭਾਈ ਅੰਮ੍ਰਿਤ ਵੇਲਾ ਹੋ ਗਿਆ, ਇਸ਼ਨਾਨ ਕਰੋ, ਗੁਰਬਾਣੀ ਪੜ੍ਹੋ, ਕੀਰਤਨ ਸੁਣੋ, ਕਥਾ ਸੁਣੋ। ਸੁਣਤ ਰਬਾਬੀ ਚੱਲ ਕਰ ਆਏ, ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਨਗਾਰੇ ਦੀ ਆਵਾਜ਼ ਸੁਣ ਕੇ, ਨੌਬਤ ਦੀ ਆਵਾਜ਼ ਸੁਣ ਕੇ ਕੀਰਤਨੀਏ ਰਬਾਬੀ ਭਾਈ ਸੱਧੂ ਤੇ ਭਾਈ ਮਧੂ ਜੀ ਉਹ ਦੋਵੇਂ ਆ ਗਏ ਨੇ। ਆਸਾ ਵਾਰ ਰਾਗ ਜੁਤ ਗਾਏ, ਤੇ ਸੱਧੂ ਮਧੂ ਨੇ ਆਸਾ ਦੀ ਵਾਰ ਸ਼ੁਰੂ ਕੀਤੀ ਹੈ ਬੜੇ ਗੰਭੀਰ ਰਾਗਾਂ ਵਿੱਚ, ਜੋ ਅੰਮ੍ਰਿਤ ਵੇਲੇ ਦੇ ਰਾਗ ਹਨ ਉਹਨਾਂ ਰਾਗਾਂ ਦਾ ਅਲਾਪ ਕਰ ਕਰਕੇ, ਆਸਾ ਭੈਰਵੀ ਆਦਿਕ ਰਾਗਾਂ ਦਾ ਅਲਾਪ ਕਰਕੇ ਅੰਮ੍ਰਿਤ ਵੇਲੇ ਦਾ ਰੰਗ ਬੰਨ ਦਿੱਤਾ ਹੈ। ਸਿੱਖ ਸੰਗਤ ਜਹਿ ਕਹਿ ਜਨ ਜਾਗੇ, ਜਿੱਥੇ ਜਿੱਥੇ ਗੁਰੂ ਕੀ ਬਾਣੀ ਦੀ ਧੁਨੀ ਗਈ ਹੈ, ਨਗਾਰੇ ਦੀ ਆਵਾਜ਼ ਗਈ ਹੈ, ਸਿੱਖ ਸੰਗਤਾਂ ਤੇ ਗੁਰੂ ਦੀਆਂ ਫੌਜਾਂ ਜਾਗ ਪਈਆਂ ਨੇ। ਗੁਰਬਾਣੀ ਕੋ ਪੜਵੇ ਲਾਗੇ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰਸਿੱਖ ਬਾਣੀ ਪੜ੍ਹਨ ਲੱਗ ਪਏ ਨੇ। ਕੋਈ ਨਿਤਨੇਮ ਕਰ ਰਿਹਾ, ਕੋਈ ਸੁਖਮਨੀ ਸਾਹਿਬ ਪੜ੍ਹ ਰਿਹਾ, ਕੋਈ ਆਸਾ ਦੀ ਵਾਰ ਸੁਣ ਰਿਹਾ, ਕੋਈ ਆਪਣੇ ਘੋੜਿਆਂ ਨੂੰ ਘਾਹ ਪੱਠਾ ਪਾਈ ਜਾਂਦਾ, ਨਾਲ ਨਾਲ ਘੋੜਿਆਂ ਦੀ ਮਾਲਿਸ਼ ਕਰੀ ਜਾਂਦਾ ਤੇ ਗੁਰਬਾਣੀ ਦਾ ਜਾਪ ਕਰੀ ਜਾਂਦਾ ਹੈ। ਜਿਤ ਕਿਤ ਭਜਨ ਹੋਤ ਜੈਕਾਰ, ਜਿੱਥੇ ਕਿੱਥੇ ਆਨੰਦਪੁਰ ਸਾਹਿਬ ਚ ਭਜਨ ਕੀਰਤਨ ਹੋ ਰਿਹਾ ਹੈ, ਜੈ ਜੈਕਾਰ ਹੋ ਰਹੀ, ਆਨੰਦ ਦਾ ਵਾਜਾ ਨਿੱਤ ਵੱਜਦਾ ਆਨੰਦਪੁਰ, ਸ੍ਰੀ ਆਨੰਦਪੁਰ ਸਾਹਿਬ ਦੇ ਵਿੱਚ ਆਨੰਦ ਦੇ ਵਾਜੇ ਵੱਜ ਰਹੇ ਨੇ। ਮਨੋ ਵਿਸ਼ਨ ਗਨ ਸੁਰਨ ਮਝਾਰ, ਏਦਾਂ ਲੱਗਦਾ ਜਿਵੇਂ ਦੇਵਤਿਆਂ ਵਿੱਚ ਭਗਵਾਨ ਵਿਸ਼ਨੂੰ ਜੀ ਮਹਾਰਾਜ ਬਿਰਾਜਮਾਨ ਹੋਣ। ਸੋਚ ਇਸ਼ਨਾਨ ਠਾਨ ਗੋਸਾਈ, ਸਤਿਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਆਪਣੀ ਨਿੱਤ ਕਿਰਿਆ ਕਰਕੇ, ਸੋਚ ਇਸ਼ਨਾਨ ਕਰਕੇ, ਆਸਨ ਥਿਰੇ ਸਮਾਧ ਲਗਾਈ, ਆਪਣੇ ਆਸਣ ਤੇ ਬਿਰਾਜਮਾਨ ਹੋ ਗਏ ਨੇ ਤੇ ਧਿਆਨ ਆਪਣਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਇੱਕ ਮਿਕ ਕਰ ਲਿਆ ਹੈ, ਅੰਤਰਮੁਖੀ ਬਿਰਤੀ ਕਰ ਲਈ ਹੈ। ਅੰਤਰ ਸੁਨੰਗ ਬਾਹਰ ਸੁਨੰਗ, ਤ੍ਰਿਭਾਵਨ ਸੋਨਮ ਸੁਨੰਗ, ਚੌਥੇ ਸੁਨੈ ਜੋ ਨਰ ਜਾਣੈ ਤਾਂ ਕੋ ਪਾਪ ਨਾ ਪੁਨੰਗ, ਘੱਟ ਘੱਟ ਸੁਨ ਕਾ ਜਾਣੈ ਪਿਓ। ਇਹ ਬਹੁਤ ਉੱਚੀ ਅਵਸਥਾ ਹੈ ਜਿੱਥੇ ਬੂੰਦ ਤੇ ਸਾਗਰ ਇੱਕ ਹੋ ਜਾਂਦੇ ਨੇ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਨਿੱਤ ਕਿਰਿਆ ਸੀ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ, ਅਹੰ ਬਿਰਤੀ ਕਰਕੇ, ਅੰਤਰਮੁਖੀ ਬਿਰਤੀ ਕਰਕੇ ਅਕਾਲ ਪੁਰਖ ਨਾਲ ਇੱਕ ਮਿਕ ਹੋ ਗਏ ਨੇ। ਅਰਨੋਦੈ ਲਖ ਕਰ ਭੁਨ ਸਾਰੀ, ਜਿੰਨਾ ਚਿਰ ਸੂਰਜ ਦੀ ਕਿਰਨ ਧਰਤੀ ਤੇ ਨਹੀਂ ਪੈਂਦੀ, ਸਤਿਗੁਰੂ ਸਮਾਧੀ ਵਿੱਚ ਰਹਿੰਦੇ ਹਨ ਤੇ ਆਸਾ ਦੀ ਵਾਰ ਦਾ ਕੀਰਤਨ ਸੰਗਤਾਂ ਸੁਣਦੀਆਂ ਰਹਿੰਦੀਆਂ। ਜੈਸੀ ਜੈਸੀ ਸਾਧ ਸੰਗਤ ਦੀ ਮਨੋਬਿਰਤੀ ਹੁੰਦੀ ਹੈ, ਸਾਰਿਆਂ ਦੀ ਮਨੋਬਿਰਤੀ ਇੱਕੋ ਜਿਹੀ ਨਹੀਂ ਹੁੰਦੀ। ਸਾਧਨਾ ਕਰਨ ਵਾਲਿਆਂ ਨੂੰ ਪਤਾ ਹੈ ਵੱਖਰੀਆਂ ਵੱਖਰੀਆਂ ਸਟੇਜਾਂ ਹਨ। ਜੈਸੀ ਜੈਸੀ ਗੁਰੂ ਕੇ ਸਿੱਖਾਂ ਦੀ ਮਨੋਬਿਰਤੀ ਹੈ, ਉਹਨਾਂ ਨੇ ਸਾਧਨਾ ਕੀਤੀ ਹੈ, ਜਿਉਂ ਹੀ ਸੂਰਜ ਦੀ ਪਹਿਲੀ ਕਿਰਨ ਧਰਤੀ 'ਤੇ ਪਈ ਹੈ, ਰਾਗੀਆਂ ਨੇ ਹਰ ਯੁੱਗ ਯੁੱਗ ਭਗਤ ਉਪਾਇਆ ਵਾਲਾ ਛੱਕਾ ਲਾ ਕੇ ਸ੍ਰੀ ਆਸਾ ਜੀ ਦੀ ਵਾਰ ਦਾ ਭੋਗ ਪਾਇਆ ਹੈ। ਘਾਟ ਪੌਰ ਕੇ ਥਿਰੇ ਅਗਾਰੇ, ਔਰ ਫਿਰ ਭੱਟ ਆ ਗਏ ਨੇ ਗੁਰੂ ਦੇ ਦਰਵਾਜ਼ੇ 'ਤੇ ਆ ਕੇ, ਭੱਟਾਂ ਨੇ ਸਵਈਏ ਪੜ੍ਹਨੇ ਸ਼ੁਰੂ ਕਰ ਦਿੱਤੇ ਨੇ। ਜਿਵੇਂ ਸ੍ਰੀ ਹਰਿਮੰਦਰ ਸਾਹਿਬ ਸਵੇਰੇ ਆਪਾਂ ਦਰਸ਼ਨ ਕਰਦੇ ਹਾਂ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਆਉਂਦਾ ਤੇ ਉਸ ਵੇਲੇ ਪ੍ਰਕਾਸ਼ ਹੋਣ ਵੇਲੇ ਭੱਟਾਂ ਦੇ ਸਵਈਏ ਗਾਉਂਦੇ ਹਨ। ਇਹ ਗੁਰੂ ਕਾਲ ਦੀ ਮਰਯਾਦਾ ਚੱਲੀ ਆਉਂਦੀ ਤੇ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਦੇ ਸਾਹਮਣੇ ਭੱਟ ਆ ਗਏ ਨੇ। ਗੁਰ ਕੋ ਸੁਜਸ ਕਬਿੱਤ ਬਣਾਏ, ਉਹਨਾਂ ਨੇ ਗੁਰੂ ਦੇ ਜਸ ਦੇ ਕਬਿੱਤ ਬਣਾਏ ਹੋਏ ਨੇ, ਬੜੇ ਬੜੇ ਸੁੰਦਰ ਛੰਦ ਬਣਾਏ ਹੋਏ ਨੇ, ਸਵਈਏ ਦੋਹਰੇ ਕਵਿਤ ਰਚੇ ਹੋਏ ਨੇ। ਉੱਚੇ ਅਦਕ ਉਚਾਰ ਸੁਣਾਏ, ਬੜੀ ਉੱਚੀ ਧੁਨ ਦੇ ਵਿੱਚ ਭੱਟਾਂ ਨੇ ਕਲਗੀਧਰ ਪਾਤਸ਼ਾਹ ਦੀ ਸਿਫਤ ਵਾਲੇ ਉਹ ਛੰਦ ਗਾਏ ਨੇ, ਸੁਣਾਏ ਨੇ। ਕਰੋ ਨਕੀਬ ਪੁਕਾਰ ਆਵਾਜੇ, ਤੇ ਅੱਗੇ ਨਕੀਬ ਖੜਾ ਹੋਇਆ। ਨਕੀਬ ਉਹਨੂੰ ਕਹਿੰਦੇ ਨੇ ਜਿਹੜੇ ਰਾਜਿਆਂ ਮਹਾਰਾਜਿਆਂ ਦੇ ਅੱਗੇ ਅੱਗੇ ਤੁਰੇ ਜਾਂਦੇ ਨੇ ਤੇ ਉਹ ਗਾਉਂਦੇ ਨੇ ਜਸ ਰਾਜਿਆਂ ਦਾ। ਕਿਵੇਂ ਗਾਉਂਦੇ ਨੇ? ਉਹ ਜੋ ਨਕੀਬ ਬੋਲਦੇ ਨੇ ਉਹ ਬਿਰਧ ਹੁੰਦਾ ਹੈ, ਉਹਨੂੰ ਬਿਰਧ ਕਹਿੰਦੇ ਨੇ।
वो बिरद गाते ने कि श्री गुरु रामदास जी महाराज के नाती। मैं पूरा तो याद नहीं जिहड़ा वो पुराने सिंह गाते सी, पर थोड़ा थोड़ा हुमानकोश विच भाई कान सिंह जी नाभा ने लिखा है, श्री गुरु रामदास जी के नाती, श्री गुरु अर्जन देव जी के परपोत्र, श्री गुरु हरगोबिंद साहब जी के पोत्र, श्री गुरु तेग बहादुर साहब जी के सपुत्र, श्री गुरु गोबिंद सिंह जी महाराज की जय हो। एदा उच्ची बाह करके वह गाते हैं। महाराज के दर के उत्ते नकीबा ने गुरु साहब की सिफत गाणी शुरू की है। महाराज राजन पत राजे, महाराज राजां दे राजे, महाराजां दे महाराजे आ रहे हन। गुरु साहिब अवतारी, श्री गुरु नानक देव जी महाराज की गद्दी दे मालक पूर्ण अवतार परमेश्वर सतगुरु महाराज कलगीधर जी आ रहे हन। जिनको निवहत लोकी सारी, जिन्हां नूं सारी दुनिया लुक सिर चुकांदी है, त्रिलोकी ही देवलोक दे देवते भी मत्था टेकदे हन, आ सारी धरती दे लोग भी नमस्कार करदे हन, ते थले जिहड़ा पताल लोक है ओथों दे लोग भी सिर चुकांदे हन। घरियावल बाजत ठनकारा, गुरु घर दे बूहे अगे घड़ियालां बज रहियां ने, संखन की धुन घंटन की कार, फूलन की बरखा बरखावें, आरती कोट करें सोर सुंदर, पेख पुरंदर के बाल जावें, दानत दक्षन देक पर दक्षन, पाल में कुंकम अक्षत लावें, होत कुलाल देवपुरी मिल, देवन के कोल मंगल गावें। एदा श्री गुरु गोबिंद सिंह साहब जी महाराज के दरबार की शोभा है। गर्ज उठियो रणजीत नगारा, जदों कलगीधर पातशाह दरबार वाल आए ने ते नगारे दे दोरियां चोबां नगारची ने ला दित्तियां, नगारा गरजिया है, बहुथान कुलाहल होगा, थां थां ते कुलाहल हो रहा है, थां थां ते खुशियां ही खुशियां आनंदपुर साहब विच हो रहियां हन। सूरज उदय भयो सब जोबा, गुरु पातशाह महाराज श्री गुरु गोबिंद सिंह साहब कलगियां वाले पातशाह दी धरती श्री आनंदपुर साहब ते जदों सूरज दियां किरणां पईयां ने, सतगुर वस्त्र शस्त्र तन धारी, श्री कलगीधर महाराज जी अपने वस्त्र ते शस्त्र सजाए हन, सावधान बन निकसे द्वारी, शीश ते कलगी जगा तोड़ा सजा के त्यार पर त्यार होके बादशाह दरवेश गुरु गोबिंद सिंह महाराज जी सभा सदन में पहुंचे जाए, सावधान होके दरबार विच आए ने जिथे गुरु का दरबार सजिया है, हजारां संगतां बैठियां दर्शनां दी उड़ीक कर रहियां ने, जिथे सूरबीर बहादुर जोधे भाई संगो शाह जीत मल वर्गे शस्त्रां नाल लैस हो के गुरु दरबार दी शोभा वधा रहे ने। सूलत कलगी आनंद वधाई, श्री कलगीधर महाराज दे मत्थे ते कलगी झूलदी है ते बड़ा आनंद दिंदी है, संगतां दा मन मोहया जांदा है। भाई साहब भाई वीर सिंह जी लिखदे, मैं विन्नी मैं कुठी वे लोका, उस कलगी दियां अणियां, ਉਹ ਕਲਗੀ ਦੀਆਂ ਅਣੀਆਂ ਐਸੀਆਂ ਸੋਹਣੀਆਂ ਨੇ, ਉਹ ਮਨ ਨੂੰ ਮੋਹ ਲੈਂਦੀਆਂ ਨੇ। ਫਰਸ਼ ਮਖਮਲੀ ਪਰ ਸਿੰਘਾਸਨ, ਤੇ ਬੜਾ ਮਖਮਲੀ ਗਲੀਚਾ ਵਿਛਿਆ ਹੋਇਆ ਹੈ, ਬੜੇ ਸੋਹਣੇ ਸੁੰਦਰ ਕਾਲੀਨ ਵਿਛੇ ਹੋਏ ਨੇ, ਫਰਸ਼ ਵਿਛੇ ਹੋਏ ਨੇ, ਤੇ ਬੜਾ ਸੁੰਦਰ ਸਿੰਘਾਸਨ ਸੱਚੇ ਪਾਤਸ਼ਾਹ ਜੀ ਦਾ ਲੱਗਾ ਹੈ। ਬੈਠੇ ਗੁਰੂ ਸੋਭਤ ਸੁਭ ਆਸਨ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆ ਕੇ ਗੁਰਤਾ ਗੱਦੀ ਨੂੰ ਨਮਸਕਾਰ ਕਰਕੇ ਉਹਦੇ ਉੱਤੇ ਬੈਠ ਗਏ ਹਨ। ਪੰਜ ਭਰਾਤਾ ਵੀਰ ਬਿਲੰਦ, ਸਤਿਗੁਰੂ ਜੀ ਦੇ ਪੰਜ ਭਰਾ, ਭੂਆ ਦੇ ਪੁੱਤਰ, ਬੀਬੀ ਬੀਰੋ ਦੇ ਪੁੱਤਰ, ਨਿੰਦ ਮਸੰਦ ਬੰਦ ਕਰ ਬੰਦ, ਸੰਗੋ ਸ਼ਾਹ ਜੀਤ ਮਲ ਮਾਰੀ ਚੰਦ ਗੰਗਾ ਰਾਮ ਗੁਲਾਬ ਰਾਏ, मामा किरपाल चंद दीवान नंद चंद पंडित गंगा राम जी, बड़े बड़े दया राम आदिक सूरमे दरबार च आ गए ने। मातुल पुन किरपाल कर बंदन, मामा किरपाल चंद ने आके मथा टेकिया है। सूरज मल के नंदन नंदन, बाबा सूरज मल दे पोतरे नंदन नंदन पुत दे पुत, महाराज श्री गुरु तेग बहादुर साहब जी दे बड़े भरा गुरु हरगोबिंद साहब जी दे दूजे पुत्र बाबा सूरज मल जी होए ने, ਬੜੇ ਸੁਲਝੇ ਹੋਏ, ਬੜੇ ਸਮਝਦਾਰ ਸਨ, ਅਤੇ ਗੁਰੂ ਘਰ ਦਾ ਜਿੰਨਾ ਵੀ ਪ੍ਰਬੰਧ ਸੀ ਛੇਵੇਂ ਪਾਤਸ਼ਾਹ ਦੇ ਸਮੇਂ ਬਾਬਾ ਗੁਰਦਿੱਤਾ ਜੀ ਜੋਤੀ ਜੋਤ ਸਮਾ ਗਏ, ਅਤੇ ਗੁਰੂ ਤੇਗ ਬਹਾਦਰ ਸਾਹਿਬ ਮਸਤਾਨੀ ਅਵਸਥਾ 'ਚ ਰਹਿੰਦੇ ਸੀ, ਬਾਬਾ ਅਣੀ ਰਾਏ ਵੀ ਮਸਤ ਰਹਿੰਦੇ ਸੀ, ਅਤੇ ਬਾਬਾ ਅਟਲ ਰਾਏ ਜੀ 9 ਸਾਲ ਦੀ ਉਮਰ 'ਚ ਉਹ ਵੀ ਜੋਤੀ ਜੋਤ ਸਮਾ ਗਏ ਸੀ। ਬਾਬਾ ਸੂਰਜਮਲ ਨੇ ਗੁਰੂ ਘਰ ਦੀ ਜ਼ਿੰਮੇਵਾਰੀ ਸੰਭਾਲੀ ਸੀ।
जिन्हां कीरतपुर साहब लंगर का खर्चा आमदन प्रबंध सिस्टम मैनेजमेंट वो बाबा सूरजमल जी कराया करते सन। बाबा सूरजमल जी के पोतरे सन दो, एक का नाम सी गुलाब राय, एक का नाम सी शामदास। ये दोवें ही गुरु गोबिंद सिंह जी के हाणी सन, भतीजे लगते सी गुरु साहब के, गुरु साहब चाचे सन। तो क्योंकि गुरु तेग बहादुर के पुत्र होने करके सूरजमल के पोत्या के चाचे ही लगे ना, तो वो दोवें महाराज के भतीजे सन। एक का नाम सी गुलाब राय, एक का शामदास। बंदूक फड़ी हुई है, किसे ने तीर कमान ते किसे ने बरछा फड़िया होया है। मनो चंद उड़गन दुत तारत, श्री कलगीधर पातशाह इंज लगता जिवे तारियां च चन्न बैठा होवे, शोभा पा रहा होवे। जमकत चामर चार तुरंत, सोने दे डंडियां वाले चौर चौर बरदारा ने हथां च फड़े ने, सीस ते चुला रहे ने। जन रब किरण निकर निरंत, एदां लगता जिवें सूरज दियां किरणां उत्तों निकल के कलगीधर पातशाह दे सीस ते मंडरा रहीयां होण। रजत छरी कर धरे, सोने दे चांदी दे जेड़ियां चोभां हन लै के ओ चोभदार दरवाजे ते खड़े ने। इक दिस गुर ढिग देखै खरे, एक पासे गुरु साहब दे कोल खड़े देख रहे ने। दर्शन कांखी दिन प्रत आवै, जिन्हां नूं गुरु दे दर्शनां दी प्यास है, जिन्हां नूं कलगीधर पातशाह दे दर्शनां दी चाहना है, जिन्हां दे मन विच है मेरा मन लोचै गुर दर्शन ताई, बिलप करे चातर की न्याई, तिरखा ना उतरे सांत ना आवे बिन दर्शन संत प्यारे जीओ। ओ गुरु दे लाल देसां तों प्रदेशां तों वखरे वखरे इलाकियां तों चल के आ रहे ने। लगे सभा तब देखन पावे है, जदों महाराज दा दरबार सज जांदा है ता ओ संगतां आ आ के दर्शन कर दियां हन। गुर दरबार पायो जब भारी, जदों गुरु दा दरबार भर गया हजारां संगतां आ गईयां, कोई थां नहीं रही संगत दे बैठण नूं, इन्नी ज्यादा संगत हो जांदी सी वी संगतां बहि जाण तों बाद आले दुआले खलो खलो के दर्शन करदियां सन। हजारां दी महाराज दे दरबार च भीड़ हुंदी सी रोज श्री आनंदपुर साहब। हांजी अनेक अकोर हैं अर्प अगारी, अपनियां प्रेम भेटावां लिया लिया के सिख सतगुरु दे चरणां च अर्पण करदे सन। डेढ़ जाम जब बैठ बितायो, डेढ़ पैर गुरु जी बैठे रहे, लगभग चार घंटे साढ़े चार घंटे दीवान सजा रहा, कलगीधर पातशाह संगत नूं दर्शन दिंदे रहे। द्वारपाल तब अंतर आयो, इन्ने नूं महाराज दा ड्योढी बरदार जिहड़ा दरवाजे ते पहरेदार सी ਉਹ ਦੁਆਰਪਾਲ ਗੁਰੂ ਸਾਹਿਬ ਕੋਲ ਆਇਆ। ਹੱਥ ਜੋੜ ਕਰ ਅਰਜ਼ ਗੁਜ਼ਾਰੀ, ਦੁਆਰਪਾਲ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੇ ਚਰਨਾਂ ਵਿੱਚ। ਚੋਬਦਾਰ ਇੱਕ ਪੌਰ ਅਗਾਰੀ, ਹੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਇੱਕ ਚੋਬਦਾਰ ਦਰਵਾਜੇ ਤੇ ਖੜਾ ਹੈ। ਭੀਮ ਚੰਦ ਕੋ ਆਏ ਵਜ਼ੀਰ, ਉਹਨੇ ਆ ਕੇ ਕਿਹਾ ਹੈ ਕਿ ਰਾਜਾ ਭੀਮ ਚੰਦ ਦਾ ਵਜ਼ੀਰ ਆਪ ਜੀ ਨੂੰ ਮਿਲਣ ਆ ਰਿਹਾ ਹੈ। ਮਿਲਿਓ ਚਹਿਰਾ ਵਰਕੇ ਤੀ, ਰਾਜਾ ਭੀਮ ਚੰਦ ਦਾ ਵੱਡਾ ਵਜ਼ੀਰ ਮੁੱਖ ਮੰਤਰੀ ਜਿਹੜਾ ਹੈ ਉਹ ਗਰੀਬ ਨਵਾਜ ਆਪ ਜੀ ਨੂੰ ਮਿਲਣਾ ਚਾਹੁੰਦਾ ਹੈ। ਉਹਦਾ ਭੇਜਿਆ ਹੋਇਆ ਨੌਕਰ ਬਾਹਰ ਖੜਾ ਹੈ ਚੋਬਦਾਰ, ਉਹਨੇ ਮੈਨੂੰ ਕਿਹਾ ਹੈ ਵੀ ਗੁਰੂ ਸਾਹਿਬ ਨੂੰ ਖਬਰ ਦਿਓ ਕਿ ਭੀਮ ਚੰਦ ਦਾ ਮੁੱਖ ਮੰਤਰੀ ਵਜ਼ੀਰ ਜਿਹੜਾ ਹੈ ਵੱਡਾ ਉਹ ਆਪ ਜੀ ਨੂੰ ਮਿਲਣ ਆ ਰਿਹਾ ਹੈ, ਦਰਸ਼ਨ ਦੀ ਇੱਛਾ ਰੱਖਦਾ ਹੈ। ਸੁਣ ਕਲਗੀਧਰ ਬਚ ਫੁਰਮਾਇਓ, ਇਹ ਸੁਣ ਕੇ ਸ੍ਰੀ ਕਲਗੀਧਰ ਮਹਾਰਾਜ ਦਸਵੇਂ ਪਾਤਸ਼ਾਹ ਹਜੂਰ ਬੋਲੇ। ਅਬ ਤਿਸ ਖਾਨ ਪਾਨ ਸੁਧ ਲੀਜੈ, ਮਹਾਰਾਜ ਕਹਿੰਦੇ ਵਜ਼ੀਰ ਜੀ ਦਾ ਆਇਆਂ ਦਾ ਸਵਾਗਤ ਕਰੋ, ਉਹਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਓ ਤੇ ਉਹਨਾਂ ਦੇ ਰਹਿਣ ਦਾ ਬੰਦੋਬਸਤ ਕਰੋ। ਆਛੇ ਥਾਨ ਸਿਵਰ ਕੋ ਦੀਜੈ, ਉਹਨਾਂ ਨੂੰ ਜੀ ਆਇਆਂ ਨੂੰ ਕਹੋ ਤੇ ਉਹਨਾਂ ਦੀ ਰਹਿਸ਼ ਦਾ ਵਧੀਆ ਬੰਦੋਬਸਤ ਕਰੋ, ਕਿਉਂਕਿ ਗੁਰੂ ਘਰ ਦੇ ਦਰਵਾਜ਼ੇ ਸਭ ਲਈ ਖੁੱਲ੍ਹੇ ਹਨ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੱਥੇ ਕਿਸੇ ਦਾ ਨਿਰਾਦਰ ਨਹੀਂ ਹੁੰਦਾ, ਦੁਸ਼ਮਣ ਦਾ ਵੀ ਨਿਰਾਦਰ ਨਹੀਂ ਹੁੰਦਾ। ਕੋਈ ਵੈਰੀ ਵੀ ਆ ਜਾਵੇ ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਣੇ, ਗਲਵੱਕੜੀ ਲੈਣਾ। ਕਲਗੀਧਰ ਕਹਿੰਦੇ ਉਹਦਾ ਸਤਿਕਾਰ ਕਰੋ ਜਿਹੜਾ ਮੰਤਰੀ ਸਾਨੂੰ ਮਿਲਣ ਆਇਆ ਹੈ। ਪਿਛਲੇ ਪਹਿਰ ਸਮੀਪ ਬੁਲਾਵੇ, ਦੁਪਹਿਰ ਦੇ ਬਾਅਦ ਜਿਹੜਾ ਰਹਿ ਰਾਸ ਤੋਂ ਪਹਿਲਾਂ ਦੀਵਾਨ ਲਾਵਾਂਗੇ, ਪਿਛਲੇ ਪਹਿਰ ਦੇ ਦੀਵਾਨ ਵਿੱਚ ਸ਼ਾਮਾਂ ਦੇ ਦੀਵਾਨ ਵਿੱਚ ਬੁਲਾਵਾਂਗੇ, ਉਹਨੂੰ ਕਹੋ ਉਹ ਥੱਕਿਆ ਆਇਆ ਹੈ, ਦੂਰੋਂ ਆਇਆ ਹੈ,
प्रशादा पानी छके, 2 घंटे आराम करे, दोपहर तो बाद असी ओनू अपने दरबार विच सदांगे। जिसकी मसलत सुने सुनावे, महाराज कहंदे वजीर दी गल सुणांगे ते वजीर नू अपनी गल सुणावांगे। इम कर हुकम उठे गोसाई, इस तरह कह के दोपहर दे 11 बजे सतगुरु जी उठे हन। सुंदर सदन प्रवेशे जाई और अपने घर महलां विच जिहड़ा बड़ा सुंदर स्थान बनिया होया गुरु के महल श्री आनंदपुर साहिब उथे जा पहुंचे हन। खान पान कर दिवस ढराए हो और लंगर प्रशादा छकिया है, सतगुरु जी ने भी घड़ी दोपहर नू आराम कीता है। दोपहर दा प्रशादा छक के सतगुरु घंटा 1.5 घंटा आराम करिया करदे सन। जे शिकार जाना होवे तां फिर छेती नाल तैयारी करके चले जांदे सन, नहीं तां आराम दोपहर दा करके शाम दा दीवान फिर सजांदे सन। अज हुण महाराज ने दोपहरी घड़ी आराम कीता है। सोच स्नान करन मन पाए हो, दोपहरी 2-2.5 बजे उठे हन पलंग तो, कहंदे स्नान करिए, दोबारा स्नान करके बस्त्र पहने हन। शाम दिवस बाकी जब रहियो, जदों शाम दे 4 बज गए ने, यानी के 1 पहर दिन बाकी रह गया है। वजीर बुलवावन चाहियो, उस वेले महाराज ने वजीर नू बुलाना चाहिया है भी जेड़ा वजीर सानू मिलन आया ओनू मिल लईए, ओदी गलबात सुनिए। सभा थान मह बैठ कृपाला, श्री कलगी धर महाराज जिगरी सच्चे पातशाह दीवान विच सज गए हन। तेरे आए सब आदि कृपाला, मामा कृपाल चंद, दीवान नंद चंद, पंडित दया राम अते महाराज दे 5 भरा आ गए हन। नंद चंद ते आदि मसंद, दीवान नंद चंद तो इलावा गुरु घर दे सारे मसंद भी मुखिए आ गए हन। महाराज का दरबार फिर उसे तरह भर गया है, संगतां भी बैठ गईयां ने, से सूरबीर योधे बहादुर 6.5-6 फुट 7-7 फुट जवान गुरु दी फौज दे शस्त्र लै के महाराज दे पलंगे दे आले दुआले खलो गए ने। नरपठ लियो बुलाए वजीर, महाराज ने अपना अरदासिया भेजिया है, जाओ वजीर नू बुला के लियाओ। घर बंदन बैठियो प्रभ तीर, वजीर देवी दास श्री गुरु गोबिंद सिंह साहब जी का सदा पा के बड़िया सुंदर सुगातां लै के आया, चरणा च मथा टेकिया है। करते अल्प अकोर अगारी, वधिया वधिया शस्त्र बस्त्र माया दे गफे गुरु साहब दे अगे रख के उन्हें नमस्कार कीती है। नमो नृपत कर जोर उचारी, ते ओ राजे दे मंत्री ने कहा, गुरु जी मेरे वल्लों ते मथा है, एक मथा तुहानू राजा भीम चंद ने भी टेकिया है, राजा वालों आप जी दे चरणा ते नमस्कार है। सतगुर कुशल बूझना कीनी, श्री गुरु गोविंद सिंह नीति निपुण सतगुरां ने पहला मंत्री दा हाल चाल पुछिया, फिर राजे भीम चंद दी सुख शांत पुछी है। निम्र होए तिन सब कह दीनी, बड़ी निम्रता नाल देवी दास ने श्री कलगी धर महाराज जी नू राजे भीम चंद दा ते अपने देश दा हाल चाल दसिया है। प्रभ जी तुमरो सुनियो नगारा, ते फिर आ गया मंत्री अपनी गल ते, कहंदा सतगुरु जी आप जी कल शिकार खेडन गए सी ना साडे इलाके विच, ते हजूर दा नगारा असी सुनिया है। महपालक संसै मन तारा, ते राजा जी साडे भीम चंद जी उन्हां दे मन च कोई शंका पै गया सी, ओ सोचन लग पए सी, मोको सुधरावर की होती, मैनू ते पता सी आप जी बारे, मैं तां जानदा सी कि हजूर गरीब नवाज ही आए होणगे शिकार खेडन, उन्हां दा ही नगारा बज रहा है। कह कर समझायो गिरपती, ते मैं राजा भीम चंद नूं बड़े प्यार नाल समझाया है। सुनत सुजस को बहुत आनंदा, ते आप जी दी महिमा सुन के राजे दा शंका मिट गया, ओदे मन नूं शांति आ गई, ते बड़ा खुश है हुण राजा भीम चंद। मधुर शब्द कन मोर अमनिंदा, ओ महाराज बड़े प्यार दे मिठे बचन करदा सी, जिवें बदलां दी आवाज सुन के मोर पहलां पांदे ने, तुहाडे नगारे दी आवाज नाल राजे दा मन इउं खिड़िया है। अब लाखत चित दर्श तुम्हारा, राजा भीम चंद आप जी दे दर्शन करने चाहुंदा है। मोहे पठायो ईव उचारा, ते मैनूं इह कह के राजा भीम चंद ने भेजिया है। गुर को घर इत हम राजे, राजा भीम चंद ने कहा कि उधर वड्डियां दा घर है गुरु नानक दा, श्री गुरु नानक दा घर है, वड्डियां तों वड्डा सब ते वड्डा सतगुरु नानक, जिन कल राखी मेरी
ਉਹ ਵੱਡਾ ਘਰ ਹੈ ਤੇ ਅਸੀਂ ਵੀ ਛੋਟੇ ਕੋਈ ਨਹੀਂ, ਅਸੀਂ ਵੀ ਰਾਜੇ ਹਾਂ। ਆਖੋ ਸਤਨਾਮ ਸੀ ਆਪਣੀ ਹਉਮੈ ਨੂੰ, ਕਿਉਂਕਿ ਰਾਜੇ ਨੇ ਕਹਿ ਕੇ ਭੇਜਿਆ ਸੀ ਵੀ ਮੇਰੀ ਵਡਿਆਈ ਘੱਟ ਨਾ ਕਰੀ। ਤੋ ਕਹਿੰਦਾ ਵੀ ਅਸੀਂ ਵੀ ਰਾਜੇ ਆ, ਉਹ ਗੁਰੂ ਘਰ ਹੈ, ਨਿਕਟ ਬਸਣ ਤੇ ਪੁਰਬ ਕਾਜੀ, ਤੇ ਇੱਕ ਦੂਜੀ ਦੇ ਨਾਲ ਨੇੜੇ ਰਹਿੰਦੇ ਆ, ਇੱਕ ਦੂਜੀ ਦੇ ਕੰਮ ਆਵਾਂਗੇ, ਇੱਕ ਦੂਜੀ ਦੇ ਕੰਮ ਸਵਾਰਾਂਗੇ। ਹਮਰੋ ਕਿਦਾਂ ਗੁਰੂ ਕੋ ਹੋਏ, ਸਾਡਾ ਕੋਈ ਕੰਮ ਹੋਵੇਗਾ ਤੇ ਗੁਰੂ ਸਾਹਿਬ ਕਿਰਪਾ ਕਰਕੇ ਸਵਾਰ ਦੇਣਗੇ, ਤੇ ਗੁਰੂ ਘਰ ਦਾ ਕੋਈ ਕੰਮ ਹੋਵੇਗਾ ਤੇ ਅਸੀਂ ਕੋਈ ਪਿੱਛੇ ਹਟਾਂਗੇ, ਅਸੀਂ ਵੀ ਗੁਰੂ ਘਰ ਦੇ ਨਾਲ ਪੂਰਾ ਸਹਿਯੋਗ ਦਿਆਂਗੇ, ਗੁਰੂ ਘਰ ਦੀ ਸੇਵਾ ਕਰਾਂਗੇ। ਕਰੇ ਸੁਧਾਰ ਨਿਰਦੇਸ਼ ਦੋਏ, ਆ ਦੋਵੇਂ ਭਾਈਚਾਰਾ ਨਿਭਾਵਾਂਗੇ, ਇੱਕ ਦੂਜੀ ਦੇ ਨਾਲ ਖਲੋਵਾਂਗੇ ਸਾਰੀ ਜ਼ਿੰਦਗੀ। ਇਸ ਤਰ੍ਹਾਂ ਦੇ ਤੁਹਾਡੇ ਨੇੜੇ ਹੋਣ ਦੇ ਬੜੇ ਫਾਇਦੇ ਜਾਣ ਕੇ, ਜਹਤ ਮੇਲ ਨਿਤ ਕੋ ਮਹਿਪਾਲਾ, ਰਾਜਾ ਭੀਮ ਚੰਦ ਤੁਹਾਡੇ ਨਾਲ ਸਦੀਵੀ ਮਿਲਾਪ ਚਾਹੁੰਦਾ, ਹਮੇਸ਼ਾ ਦਾ ਪ੍ਰੇਮ ਚਾਹੁੰਦਾ ਹੈ। ਆਵਤ ਕੋ ਸਨਮਾਨ ਬਖਾਨ ਹੋ, ਆਉਂਦੇ ਹੋਏ ਤੇ ਕਿਰਪਾ ਕਰਿਆ ਜੇ, ਸਨਮਾਨ ਦਿਆ ਜੇ, ਬਦੈ ਪ੍ਰੇਮ ਜਿਮ ਕਰਨਾ ਠੰਡ ਹੋ, ਕਹਿੰਦੇ ਜਦ ਜਿਵੇਂ ਇਹੋ ਜਿਹੀ ਕਿਰਪਾ ਕਰਿਆ ਜੇ ਵੀ ਸਾਡਾ ਤੁਹਾਡਾ ਪ੍ਰੇਮ ਵਧਿਆ ਘਟੇ ਨਾ, ਇਹੋ ਜਿਹੀ ਕਿਰਪਾ ਬਖਸ਼ਿਸ਼ ਕਰਿਆ ਜੇ। ਸ੍ਰੀ ਕਲਗੀਧਰ ਕੋ ਰੁਖ ਪਾਏ, ਵਜ਼ੀਰ ਦੀ ਗੱਲ ਸੁਣ ਲਈ ਤੇ ਮਾਮੇ ਕਿਰਪਾਲ ਚੰਦ ਵੱਲ ਵੇਖਿਆ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਸ਼ਾਰਾ ਕੀਤਾ ਵੀ ਮਾਮਾ ਜੀ ਤੁਸੀਂ ਜਵਾਬ ਦਿਓ। ਮਾਤਲ ਉੱਤਰ ਦੀਸ ਬਨਾਏ, ਤੇ ਮੰਤਰੀ ਦੀ ਗੱਲ ਸੁਣ ਕੇ ਬੜੇ ਸੁਘੜ ਸਿਆਣੇ ਮਾਮਾ ਕਿਰਪਾਲ ਚੰਦ ਜੀ ਮਾਤਾ ਗੁਜਰੀ ਦੇ ਭਾਈ ਸਨ, ਗੁਰੂ ਹਰਗੋਬਿੰਦ ਸਾਹਿਬ ਦੀਆਂ ਫੌਜਾਂ 'ਚ ਰਹੇ ਸਨ, ਬਾਣੀ ਦੇ ਰਸੀਏ ਸਨ, ਬਚਨ ਵਿੱਚ ਬਲੀ ਸਨ, ਮਹਾਰਾਜ ਦੀ ਕਿਰਪਾ ਸੀ, ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਦੇ ਪੰਜ ਗੁਰੂਆਂ ਦੇ ਦਰਸ਼ਨ ਕੀਤੇ ਸਨ, ਤਾਂ ਸੋਝੀ ਸੀ, ਬੜੀ ਸੁਰਤ ਨਾਲ ਸਮਝ ਨਾਲ ਜਵਾਬ ਦੇਣ ਲੱਗੇ। ਮੰਤਰੀ ਨੂੰ ਕਹਿੰਦੇ ਨੇ, ਜੇ ਪ੍ਰੇਮੀ ਗੁਰ ਘਰ ਕੋ ਹੋਏ, ਕਹਿਣ ਲੱਗੇ ਵਜ਼ੀਰ ਜੀ ਜੀ ਆਇਆਂ ਨੂੰ, ਤੁਸੀਂ ਆਏ ਹੋ, ਤੁਹਾਡਾ ਸਾਡੇ ਘਰ ਸਨਮਾਨ ਹੈ, ਜਿਹੜਾ ਗੁਰੂ ਘਰ ਦਾ ਪ੍ਰੇਮੀ ਹੋਵੇ, ਆਦਰ ਕਿਉਂ ਨਾ ਪਾਏ ਢਿੱਗ ਸੋਏ, ਉਹਦਾ ਅਸੀਂ ਕਿਉਂ ਨਹੀਂ ਸਤਿਕਾਰ ਕਰਾਂਗੇ। ਜਿਹੜਾ ਗੁਰੂ ਘਰ ਨਾਲ ਪ੍ਰੇਮ ਕਰਦਾ, ਗੁਰੂ ਘਰ ਦੁੱਗਣਾ ਪ੍ਰੇਮ ਕਰਦਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਅੱਗੇ ਹੋਏ ਲੇਤ ਹੈ, ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੇ, ਸ਼ਰਧਾ ਨਾਲ ਇੱਕ ਕੌਡੀ ਮੱਥਾ ਟੇਕਦਾ ਸਿੱਖ, ਤੇ ਸਤਿਗੁਰੂ ਸਰਬ ਨਿਧਾਨ ਦਾਨ ਦੇਤਾ, ਸਾਰੇ ਖਜ਼ਾਨੇ ਬਖਸ਼ ਦਿੰਦਾ, ਇਹ ਗੁਰੂ ਘਰ ਹੈ, ਇਹਦਾ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਉਟਿਆਂ ਦੀ ਓਟ ਹੈ। ਜਥਾ ਭਾਵਨਾ ਜਿਹਦਾ ਉਠਾਵੇ, ਰਾਜਾ ਜੀ ਜਿੱਦਾਂ ਦੀ ਕੋਈ ਭਾਵਨਾ ਲੈ ਕੇ ਆਉਂਦਾ ਮਨ ਵਿੱਚ, ਉਹਦੇ ਜੋ ਖਿਆਲ ਅੰਦਰ ਚੱਲ ਰਿਹਾ ਹੁੰਦਾ, ਜੋ ਉਹਦੇ ਧੁਰ ਹਿਰਦੇ ਵਿੱਚੋਂ ਭਾਵਨਾ ਬਣਦੀ ਹੈ, ਸ੍ਰੀ ਸਤਿਗੁਰੂ ਤੇ ਤਤ ਛਿਨ ਪਾਵੇ, ਉਹਦਾ ਫਲ ਸਤਿਗੁਰੂ ਤੋਂ ਤਤ ਛਿਨ ਹੀ ਮਿਲ ਜਾਂਦਾ। ਚੰਗੀ ਭਾਵਨਾ ਲੈ ਕੇ ਆਓ ਤੇ ਚੰਗੇ ਫਲ ਲੈ ਕੇ ਜਾਓ, ਇਹ ਤਾਂ ਗੁਰੂ ਘਰ ਦੀ ਵਡਿਆਈ ਹੈ। ਇਹ ਤਾਂ ਕਿਰਪਾ ਸਕਲ ਪਰ ਧਰੈ, ਇਹ ਸਤਿਗੁਰੂ ਜੀ ਹਨ, ਗੁਰੂ ਨਾਨਕ ਦੀ ਗੱਦੀ ਦੇ ਮਾਲਕ ਹਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਇਹ ਤਾਂ ਸਭ 'ਤੇ ਕਿਰਪਾ ਕਰਦੇ ਸਤਿਗੁਰੂ, ਸਭਨਾਂ ਦਾ ਭਲਾ ਮਨਾਏਂਦਾ, ਇਹ ਤਾਂ ਕਿਸੇ ਦੇ ਵੈਰੀ ਹੈ ਹੀ ਨਹੀਂ, ਇਹ ਤਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਤਾਂ ਸਰਬੱਤ ਦਾ ਭਲਾ ਕਰਨ ਵਾਲੇ ਸਤਿਗੁਰੂ ਹਨ। ਰੰਗ ਰਾਵ ਕੀ ਕਾਮਨ ਪੁਰੈ, ਇਹਨਾਂ ਦੇ ਬੂਹੇ ਦੇ ਰਾਜੇ ਵੀ ਆਉਂਦੇ ਨੇ, ਇਹਨਾਂ ਦੇ ਬੂਹੇ ਤੇ ਭਿਖਾਰੀ ਵੀ ਆਉਂਦੇ ਨੇ, ਇਹ ਸਭ ਦੀਆਂ ਝੋਲੀਆਂ ਭਰਦੇ ਨੇ, ਕਿਉਂਕਿ ਇਹ ਸਾਰੀ ਦੁਨੀਆਂ ਤੋਂ ਵੱਡੇ ਰਾਜੇ ਹਨ। ਭੀਮ ਚੰਦ ਕਹਿਲੂਰੀ ਰਾਜਾ, ਭੀਮ ਚੰਦ ਜੋ ਕਹਿਲੂਰ ਦਾ ਰਾਜਾ ਹੈ, ਦੂਜਾ ਗੁਰੂ ਪ੍ਰੇਮ ਉਪਰਾਜਾ, ਇੱਕ ਤਾਂ ਉਹ ਸਾਡੇ ਇਲਾਕੇ ਦਾ ਰਾਜਾ ਹੈ, ਸਾਡਾ ਗੁਆਂਢੀ ਹੈ, ਉਹ ਸਰਕਾਰ ਹੈ ਉਹਦੀ, ਉਹ ਸਾਡਾ ਰਾਜਾ ਹੈ, ਇੱਕ ਤਾਂ ਉਹ ਕਹਿਲੂਰ ਦਾ ਰਾਜਾ ਹੈ, ਦੂਜਾ ਬੜੀ ਖੁਸ਼ੀ ਦੀ ਗੱਲ ਹੈ ਵੀ ਉਹਨੇ ਆਪਣੇ ਮਨ ਦਾ ਪ੍ਰੇਮ ਜ਼ਾਹਰ ਕੀਤਾ ਹੈ, ਉਹ ਗੁਰੂ ਘਰ ਨਾਲ ਪ੍ਰੇਮ ਕਰਨਾ ਚਾਹੁੰਦਾ ਹੈ। ਤੀਏ ਬਾਸ ਸਮੀਪ ਸਦੀਵਾ, ਤੇ ਤੀਜੀ ਗੱਲ ਹੈ ਗੁਆਂਢੀ ਵੀ ਹੈ ਸਾਡਾ, ਸਾਡੇ ਨੇੜੇ ਰਹਿੰਦਾ ਹੈ, ਮਿਲਣ ਸਹਿਤ ਪੁਨ ਕਰ ਮੰਨੀਵਾ, ਤੇ ਫਿਰ ਨਿਮਰਤਾ ਨਾਲ ਮਿਲਣਾ ਚਾਹੁੰਦਾ ਤੇ ਅਸੀਂ ਉਹਨੂੰ ਕਿਉਂ ਨਾ ਕਰੀਏ। ਜਿਹੜੇ ਬੰਦੇ ਦੇ ਮਨ ਵਿੱਚ ਗੁਰੂ ਨੂੰ ਮਿਲਣ ਦੀ ਸ਼ਰਧਾ ਹੈ, ਤੇ ਗੁਰੂ ਘਰ ਦੇ ਦਰਵਾਜ਼ੇ ਤਾਂ ਖੁੱਲ੍ਹੇ ਹਰ ਵੇਲੇ। ਇਤਿਹਾਸਿਕ ਗੁਣ ਘਨੇ ਵਿਚਾਰ ਹੋ, ਵਜ਼ੀਰ ਜੀ ਇਹਨਾਂ ਸਾਰੀਆਂ ਗੱਲਾਂ ਨੂੰ ਚੰਗੀ ਤਰ੍ਹਾਂ ਵਿਚਾਰ ਲਈਏ, ਆਵਹ ਭਲੀ ਬਾਤ ਨਿਰਧਾਰ ਹੋ ਜੀ, ਆਇਆਂ ਨੂੰ ਰਾਜਾ ਜੀ ਨੂੰ ਕਹਿ ਦਿਓ, ਮਾਮਾ ਕਿਰਪਾਲ ਚੰਦ ਜੀ ਕਹਿੰਦੇ ਆ, ਰਾਜਾ ਭੀਮ ਚੰਦ ਨੂੰ ਕਹੋ ਵੀ ਜਦੋਂ ਵੀ ਉਹਨਾਂ ਦਾ ਜੀ ਕਰੇ
गुरु नानक दा दरबार अठे पैर खुला, जदों मर्जी आओ जी आया नू। मुस्कावत कलगीधर कहियो, श्री कलगीधर पातशाह महाराज अंतर जामी हन, घट घट के अंतर की जानत, भले बुरे की पीर पछाणत। महाराज भूत दे भी ज्ञाता हन ते भविख दे भी ज्ञाता हन, आने वाले समय च की होना सब पता। ते सतगुरु हस पए, मुस्कुरा के ना बुल्लां ते मुस्कुराहट लिया के इउं कहण लगे, गिरपत शौक काहे बहु लहियो। मंत्री वल वेख के कहिंदे, मंत्री जी राजा भीम चंद नूं इन्ना काहदा शौक चढ़ गया सानूं मिलण दा। आखो सतनाम श्री वाह, क्योंकि उहनां नूं पता सी वी इह शौक दा दो चार दिनां दा ही है, गल तां उही होणी है जिहड़ी अकाल पुरख ने पहलां लिखी होई है। ख्याल बदल जाने ने, विचार बदल जाने ने, मन बदल जाना है। प्यार तां गल्लां दा ही है, प्यार तां जंग दे मैदान च पता लगना। ओह भीम चंद बारे सतगुरु कहिंदे ने कि गिरपत शौक काहे बहु लयो, ਉਹਨੇ ਉਹਨੂੰ ਕਿਹੜੀ ਗੱਲ ਦਾ ਸ਼ੌਂਕ ਹੈ, ਕਰਨ ਅਖੇਰ ਕਿਤਕ ਮਨ ਭਾਵੈ, ਉਹਦੇ ਕਿਹੜੇ ਕਿਹੜੇ ਸ਼ੌਂਕ ਨੇ, ਉਹਦਾ ਸੁਭਾਅ ਕਿੱਦਾਂ ਦਾ ਤੁਹਾਡੇ ਰਾਜੇ ਦਾ। ਉਹਨੂੰ ਸ਼ਿਕਾਰ ਖੇਡਣਾ ਚੰਗਾ ਲੱਗਦਾ, ਉਹ ਸ਼ਿਕਾਰ ਦਾ ਸ਼ੌਂਕ ਰੱਖਦਾ। ਹਾਂਜੀ, ਕੈਸੋ ਅਸ ਪਰ ਚੜਨ ਸੁਹਾਵੈ, ਘੋੜੇ ਕਿੱਦਾਂ ਦੇ ਪਸੰਦ ਕਰਦਾ ਤੁਹਾਡਾ ਰਾਜਾ। ਸਤਿਗੁਰੂ ਪਾਤਸ਼ਾਹ ਉਹਦੀ ਉਹਦੇ ਬਾਰੇ ਜਾਣਕਾਰੀ ਲੈ ਰਹੇ ਵੀ ਉਹ ਕਿੱਥੇ ਖੜਾ, ਕੀ ਉਹ ਸ਼ਿਕਾਰ ਖੇਡਣ ਦਾ ਸ਼ੌਂਕ ਰੱਖਦਾ ਜਿਵੇਂ ਅਸੀਂ ਰੱਖਦੇ ਹਾਂ। ਉਹ ਘੋੜੇ ਦਾ ਸ਼ੌਕੀਨ ਹੈ, ਉਹਦੇ ਕੋਲ ਘੋੜੇ ਕਿੱਦਾਂ ਦੇ ਨੇ ਤੇ ਕਿੱਦਾਂ ਦੇ ਘੋੜੇ ਦੀ ਸਵਾਰੀ ਕਰਦਾ ਉਹ। ਕਿਸ ਆਯਦ ਕੋ ਹੈ ਅਭਿਆਸਾ, ਪਾਤਸ਼ਾਹ ਪੁੱਛਦੇ ਨੇ ਸ਼ਸਤਰ ਕਿਹੜਾ ਚਲਾ ਲੈਂਦਾ, ਬੰਦੂਕ ਵਧੀਆ ਚਲਾਉਂਦਾ, ਤੀਰ ਵਧੀਆ ਚਲਾਉਂਦਾ, ਕਿ ਬਰਛੇ ਦਾ ਖਿਡਾਰੀ ਚੰਗਾ, ਜਾਂ ਢਾਲ ਤਲਵਾਰ ਦਾ, ਜਾਂ ਕਟਾਰ ਦਾ, ਕਿਹੜੇ ਸ਼ਸਤਰ ਦਾ ਅਭਿਆਸੀ ਹੈ। ਰੱਖੇ ਤੁਫੰਗ ਕੇ ਚਾਂਪ ਸੋ ਪਾਸਾ, ਆਪਣੇ ਕੋਲ ਤੀਰ ਕਮਾਨ ਰੱਖਦਾ ਕਿ ਬੰਦੂਕ ਰੱਖਦਾ, ਕਿਉਂਕਿ ਸ਼ਸਤਰ ਉਹੀ ਬੰਦਾ ਕੋਲ ਰੱਖਦਾ ਜਿਹੜਾ ਉਹ ਚਲਾਉਣ ਵਿੱਚ ਜ਼ਿਆਦਾ ਮਾਹਰ ਹੋਏਗਾ, ਜਦੋਂ ਸ਼ੌਂਕ ਹੋਏਗਾ। ਮਹਾਰਾਜ ਕਲਗੀਧਰ ਪਾਤਸ਼ਾਹ ਸਾਰੇ ਹੀ ਸ਼ਸਤਰ ਚਲਾਉਣ ਵਿੱਚ ਸਿਰੇ 'ਤੇ ਮਾਸਟਰ ਸਨ, ਪਰ ਤੀਰ ਕਮਾਨ ਦਾ ਤਾਂ ਉਹਨਾਂ ਦਾ ਕੋਈ ਸ਼ਾਨੀ ਨਹੀਂ ਸੀ ਨਾ। ਸੱਤ ਸੱਤ ਮੀਲ 'ਤੇ ਤੀਰ ਮਾਰਿਆ ਕਲਗੀਧਰ ਪਾਤਸ਼ਾਹ ਨੇ, ਅਤੇ ਕਹਿੰਦੇ ਵੀ ਉਹ ਕਿਹੜੇ ਸ਼ਸਤਰ ਦਾ ਅਭਿਆਸੀ ਹੈ, ਤੀਰ ਕਮਾਨ ਜ਼ਿਆਦਾ ਚਲਾਉਂਦਾ ਜਾਂ ਗੋਲੀ ਦਾ ਜਾਂ ਕੋਈ ਹੋਰ ਸ਼ਸਤਰ ਦਾ ਉਹਨੂੰ ਸ਼ੌਂਕ ਹੈ। ਕੌਣ ਸੁਥਲ ਮਹਿ ਸੁਣਿਓ ਨਗਾਰਾ, ਸਾਡੇ ਨਗਾਰੇ ਦੀ ਆਵਾਜ਼ ਉਹਨੇ ਕਿੱਥੇ ਕੁ ਸੁਣੀ ਹੈ। ਅਸੀਂ ਨਗਾਰਾ ਵਜਾਇਆ ਕੱਲ੍ਹ ਅਤੇ ਅੱਜ ਵਜ਼ੀਰ ਜੀ ਆ ਗਏ ਅਤੇ ਕੋਈ ਨਗਾਰਾ ਉਹਦੇ ਕੰਨਾਂ 'ਚ ਪਿਆ, ਕਿੱਥੋਂ ਆਵਾਜ਼ ਸੁਣੀ ਹੈ। ਜਿਸ ਤੇ ਆਵਨ ਕੋ ਮਨ ਧਾਰਾ, ਇਹ ਸਾਡੇ ਨਗਾਰੇ ਦੀ ਆਵਾਜ਼ ਸੁਣ ਕੇ ਇੰਨਾ ਕਿਵੇਂ ਸ਼ੌਂਕ ਜਾਗਿਆ ਰਾਜੇ ਭੀਮ ਚੰਦ ਨੂੰ ਵੀ ਸਾਨੂੰ ਮਿਲਣ ਦੀ ਉਤਾਵਲਾ ਹੋ ਗਿਆ ਹੈ। ਹੱਥ ਜੋੜ ਕਹਿ ਅਰਜ ਵਜ਼ੀਰ, ਆਹਾ ਕਲਗੀਧਰ ਪਾਤਸ਼ਾਹ ਬੜੇ ਗਹਿਰੇ ਪੁੱਛ ਰਹੇ ਸਨ, ਬੜੀ ਗਹਿਰਾਈ ਰਾਜਨੀਤੀ ਦੇ ਪੰਡਿਤ ਸਨ ਸਤਿਗੁਰੂ ਮਹਾਰਾਜ, ਉਹ ਰਾਜਨੀਤੀ ਦੇ ਵੀ ਮਾਹਰ ਸਨ। ਪਤਾ ਸੀ ਵੀ ਅਗਲੇ ਬੰਦੇ ਨਾਲ ਵਾਹ ਪੈਣਾ, ਉਹਦੇ ਬਾਰੇ ਪੁੱਛੀਏ ਤਾਂ ਸਹੀ ਕਿੱਥੇ ਖੜਾ ਉਹ। ਤੇ ਜਦੋਂ ਹਜ਼ੂਰ ਨੇ ਪੁੱਛਿਆ ਤੇ ਹੱਥ ਜੋੜ ਕੇ ਵਜ਼ੀਰ ਦੇਵੀਦਾਸ ਕਹਿਣ ਲੱਗਾ, ਗਿਰਪਤ ਭੀਮ ਬੰਦ ਬਰਬੀਰ, ਕਹਿਣ ਲੱਗਾ ਜੀ ਰਾਜਾ ਭੀਮ ਚੰਦ ਬੜਾ ਯੋਧਾ ਹੈ, ਬੜੇ ਸ਼ਸਤਰ ਚਲਾਉਣੇ ਜਾਣਦਾ ਹੈ। ਸੈਲਪਤੀ ਸਭ ਆਇਸ ਮਨ ਹੈ, 22 ਧਾਰ ਦੇ ਸਾਰੇ ਰਾਜੇ ਉਹਦੀ ਆਗਿਆ ਮੰਨਦੇ ਨੇ। ਉਹਨੂੰ ਬੰਦੂਕ ਵੀ ਚਲਾਉਣੀ ਆਉਂਦੀ ਹੈ, ਉਹਨੂੰ ਤੀਰ ਵੀ ਚਲਾਉਣਾ ਆਉਂਦਾ, ਉਹ ਢਾਲ ਤਲਵਾਰ ਦਾ ਵੀ ਖਿਡਾਰੀ ਹੈ, ਘੋੜੇ ਦਾ ਵੀ ਸ਼ਾਹ ਸਵਾਰ ਹੈ, ਜੰਗਾਂ ਯੁੱਧਾਂ ਦਾ ਵੀ ਉਹ ਮਾਹਰ ਹੈ। ਜਦੋਂ ਇਹ ਗੱਲ ਕੀਤੀ ਤੇ ਨਾਲ ਕਹਿੰਦੇ ਵੀ ਉਹਦੀ 22 ਧਾਰ ਦੇ ਰਾਜੇ ਉਹਦੀ ਆਗਿਆ ਮੰਨਦੇ ਨੇ। ਸਮਤਵੰਤ ਅਤ ਮਸਲਤ ਠਨ ਹੈ, ਤੇ ਸਿਆਣੇ ਸਿਆਣੇ ਮੰਤਰੀਆਂ ਦੀ ਸਲਾਹ ਰਹਿੰਦਾ ਹੈ, ਬੜੇ ਬੜੇ ਸਿਆਣੇ ਮੰਤਰੀ ਭੀਮ ਚੰਦ ਨੇ ਆਪਣੀ ਸਭਾ 'ਚ ਰੱਖੇ ਹੋਏ ਨੇ। ਰਾਜਨੀਤ ਮਹਿ ਨਿਪੁੰਨ ਵਿਸਾਲਾ, ਗੁਰੂ ਜੀ ਸਾਡਾ ਰਾਜਾ ਰਾਜਨੀਤੀ 'ਚ ਵੀ ਬੜਾ ਮਾਹਰ ਹੈ, ਉਹ ਰਾਜਨੀਤੀ ਦੇ ਸਾਰੇ ਦਾਅ ਪੇਚ ਜਾਣਦਾ ਹੈ। ਸਭ ਤੇ ਅਧਿਕ ਚਮੂ ਤਿਸ ਨਾਲਾ, ਤੇ 22 ਧਾਰ ਦੇ ਰਾਜਾਂ ਵਿੱਚੋਂ ਸਭ ਤੋਂ ਜ਼ਿਆਦਾ ਫੌਜ ਸਾਡੇ ਭੀਮ ਚੰਦ ਰਾਜੇ ਕੋਲ ਹੈ। ਕਬ ਕਬ ਚੜ੍ਹੈ ਅਖੇਰ ਕਰਨ ਕੋ, ਸ਼ਿਕਾਰ ਦਾ ਵੀ ਸ਼ੌਂਕ ਰੱਖਦਾ, ਕਦੀ ਕਦੀ ਮਹੀਨੇ 'ਚ 2-4 ਵਾਰੀ ਸ਼ਿਕਾਰ ਵੀ ਖੇਡਣ ਜਾਂਦਾ ਹੈ। ਬਹੁ ਅਭਿਆਸਤ ਸ਼ਸਤਰ ਧਰਨ ਕੋ, ਤੇ ਸ਼ਸਤਰਾਂ ਦਾ ਬੜਾ ਅਭਿਆਸੀ ਹੈ, ਸ਼ਸਤਰ ਚੰਗੇ ਤੋਂ ਚੰਗੇ ਰੱਖਦਾ ਹੈ। ਤੁਮ ਸ਼ਿਕਾਰ ਕੋ ਕਰਨ ਗਏ ਜਬ, ਗੁਰੂ ਜੀ ਕੱਲ ਜਦੋਂ ਤੁਸੀਂ ਸ਼ਿਕਾਰ ਖੇਡਣ ਗਏ ਸੀ, ਉਦੋਂ ਸਾਡਾ ਰਾਜਾ ਆਪਣੇ ਪਿੰਡਾਂ ਦੇ ਵਿੱਚ ਸੈਰ ਕਰਦਾ, ਪਿੰਡਾਂ ਦੀ ਖਬਰ ਸਾਰ ਲੈਂਦਾ ਫਿਰਦਾ ਸੀ। ਤੇ ਮਹਾਰਾਜ ਉਹਨੇ ਤੁਹਾਡੀ ਆਵਾਜ਼ ਸੁਣੀ ਹੈ, ਤੁਹਾਡੇ ਦਰਸ਼ਨਾਂ ਦੀ ਉਹਦੇ ਮਨ 'ਚ ਚਾਹਨਾ ਹੋਈ ਹੈ, ਹੁਣ ਆਗਿਆ ਦਿਓ, ਹੁਕਮ ਦਿਓ, ਮੈਂ ਆਪਣੇ ਰਾਜੇ ਨੂੰ ਹਜ਼ੂਰ ਦੇ ਚਰਨਾਂ ਵਿੱਚ ਲਿਆਵਾਂ,
ਉਹ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ ਹੈ। ਸੁਦਰਾਵਰ ਕੀ ਸ਼ਕਲ ਸੁਣਾਓ। ਆਪ ਜੀ ਦੇ ਬਾਰੇ ਮੈਂ ਜਾ ਕੇ ਉਹਨੂੰ ਦੱਸਾਂਗਾ ਵੀ ਆਪ ਜੀ ਦਾ ਬੜਾ ਚੰਗਾ ਸੁਭਾਅ ਵੇਖਿਆ ਹੈ, ਤੁਸੀਂ ਬੜੇ ਮਿਲਾਪੜੇ ਹੋ, ਮੈਂ ਦੱਸਾਂਗਾ ਅਤੇ ਰਾਜਾ ਜੀ ਖੁਸ਼ ਹੋਣਗੇ ਅਤੇ ਰਾਜਾ ਜੀ ਤੁਹਾਡੇ ਕੋਲ 2-4 ਦਿਨਾਂ ਦੇ ਅੰਦਰ ਅੰਦਰ ਟਾਈਮ ਜਦੋਂ ਤੁਸੀਂ ਕਹੋਗੇ ਆ ਜਾਵੇਗਾ ਰਾਜਾ ਸਾਡਾ। ਬਹੁਮੁੱਲਾ ਸਿਰ ਪਾਓ ਮੰਗਾਇਓ। ਇਹ ਸੁਣ ਕੇ ਸ੍ਰੀ ਕਲਗੀਧਰ ਜੀ ਨੇ ਇਸ਼ਾਰਾ ਕੀਤਾ ਦੀਵਾਨ ਆਨੰਦ ਚੰਦ ਜੀ ਖਜ਼ਾਨੇ ਵਿੱਚੋਂ ਬੇਸ਼ਕੀਮਤੀ ਵਧੀਆ ਪੁਸ਼ਾਕੇ ਦਸਤਾਰੇ ਤੇ ਸਰੋਪੇ ਲੈ ਕੇ ਆਏ। ਘਰ ਗੁਰ ਹੁਕਮ ਵਜ਼ੀਰ ਦਿਵਾਇਓ ਤੇ ਮਾਮਾ ਕਿਰਪਾਲ ਚੰਦ ਨੂੰ ਇਸ਼ਾਰਾ ਕੀਤਾ ਵੀ ਇਹਦੇ ਗਲ ਸਰੋਪਾ ਪਾ ਦਿਓ। ਉਹਨੂੰ ਦਸਤਾਰ ਦਿੱਤੀ, ਸਰੋਪਾ ਦਿੱਤਾ, ਖਿਲਤ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਮੰਤਰੀ ਦਾ ਬਹੁਤ ਸਤਿਕਾਰ ਕੀਤਾ। ਘਰ ਬੰਧਨ ਕੋ ਰੁਖਸਤ ਹੋਇਓ ਤੇ ਉਹ ਵਜ਼ੀਰ ਮਹਾਰਾਜ ਦੇ ਚਰਨਾਂ ਦੇ ਮੱਥਾ ਟੇਕ ਕੇ ਨਾ ਉਹ ਬੜਾ ਨਿਹਾਲ ਹੋਇਆ, ਬਹੁਤ ਉੱਤੇ ਕਿਰਪਾ ਹੋਈ। ਬਾਕੀ ਤਾਂ ਭੀਮ ਚੰਦ ਦੇ ਦਰਬਾਰ 'ਚ ਕੋਈ ਵੀ ਨਹੀਂ ਸੀ ਜਿਹੜਾ ਗੁਰੂ ਘਰ ਦਾ ਪੱਖੀ ਸੀ, ਪਰ ਅੱਗੇ ਕਥਾ ਆਉਣੀ ਹੈ। ਵਜ਼ੀਰ ਹਮੇਸ਼ਾ ਗੁਰੂ ਘਰ ਦੇ ਪੱਖ ਦੀ ਗੱਲ ਕਰਦਾ ਰਿਹਾ ਕਿਉਂਕਿ ਇਹਨੇ ਸ੍ਰੀ ਕਲਗੀਧਰ ਪਾਤਸ਼ਾਹ ਦੀ ਰੂਹਾਨੀ ਸ਼ਕਤੀ ਨੂੰ ਦੇਖ ਲਿਆ। ਤੋ ਉਹ ਮਹਾਰਾਜ ਨੂੰ ਮੱਥਾ ਟੇਕ ਕੇ ਰੁਖਸਤ ਹੋਇਆ, ਵਿਦਾ ਹੋਇਆ। ਹਰ ਖਤ ਬਹੁਤ ਸ਼ੀਰ ਜਤ ਜੋਇਓ ਖੁਸ਼ ਹੋਇਆ, ਕਹਿਣ ਲੱਗਾ ਮਹਾਂਪੁਰਸ਼ ਬੜੇ ਦੇਖੇ ਨੇ, ਪਰ ਇਹੋ ਜਿਹਾ ਜਲਾਲ, ਇਹੋ ਜਿਹਾ ਪ੍ਰਤਾਪ, ਇਹੋ ਜਿਹੀ ਸ਼ਾਂਤੀ, ਇਹੋ ਜਿਹੀ ਕ੍ਰਾਂਤੀ, ਇਹੋ ਜਿਹਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸੁਭਾਅ, ਉਹਦੇ 'ਤੇ ਉਹ ਮੋਹਿਆ ਗਿਆ। ਸੋ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਤੋਂ ਸਰੋਪਾ ਲੈ ਕੇ ਰਾਜਾ ਭੀਮ ਚੰਦ ਨੂੰ ਜਾ ਕੇ ਦੱਸੇਗਾ ਅਤੇ ਫਿਰ ਰਾਜਾ ਭੀਮ ਚੰਦ ਗੁਰੂ ਸਾਹਿਬ ਕੋਲ ਦਰਸ਼ਨਾਂ ਲਈ ਆਵੇਗਾ। ਪਹਿਲਾਂ ਤਾਂ ਵੇਖੇਗਾ ਜਾਹੋ ਜਲਾਲ, ਫਿਰ ਜਦੋਂ ਗੁਰੂ ਘਰ ਦੀਆਂ ਉਹ ਚੀਜ਼ਾਂ ਵੇਖੇਗਾ, ਹਾਥੀ, ਗੁਰੂ ਘਰ ਦੇ ਤੰਬੂ, ਗੁਰੂ ਘਰ ਦੇ ਘੋੜੇ, ਗੁਰੂ ਘਰ ਦੀਆਂ ਫੌਜਾਂ, ਫਿਰ ਉਹਦਾ ਮਨ ਉਹੀ ਈਰਖਾ ਦੇ ਨਾਲ ਵੀ ਮੈਂ ਰਾਜਾ ਹਾਂ, ਮੇਰੇ ਕੋਲ ਇੰਨਾ ਕੁਛ ਨਹੀਂ ਅਤੇ ਇਹ ਸਾਧ ਹੋ ਕੇ ਇੰਨਾ ਕੁਛ ਲਈ ਫਿਰਦੇ ਨੇ, ਫਿਰ ਮਨ 'ਚ ਦੂਜਾ ਖਿਆਲ ਆ ਜਾਏਗਾ। ਇਹ ਬੰਦੇ ਦਾ ਮਨ ਹੈ, ਕਭੂ ਜੀੜਾ ਊ ਬਚੜਤ ਹੈ ਕਭੂ ਜਾਏ ਪਿਆਲੇ। ਕਦੀ ਤਾਂ ਬੰਦਾ ਰੱਬ ਦੀਆਂ ਗੱਲਾਂ ਕਰਦਾ ਅਤੇ ਕਦੇ ਬੰਦਾ ਇੰਨਾ ਨੀਵਾਂ ਪਤਾਲ 'ਚ ਚਲਾ ਜਾਂਦਾ, ਇਹ ਕੋਈ ਪਤਾ ਨਹੀਂ ਕਿਹੜੇ ਵੇਲੇ ਕਿਸੇ ਦੇ ਮਨ ਦੀ ਕੀ ਦਸ਼ਾ ਹੋਣੀ ਹੈ। ਲੋਭੀ ਜੀੜਾ ਥਿਰ ਨਾ ਰਹਿਤ ਹੈ ਚਾਰੇ ਗੁੰਡਾਂ ਪਾਲੇ। ਉਹ ਰਾਜਾ ਭੀਮ ਚੰਦ ਦੀ ਕਥਾ ਆਪਾਂ ਅੱਗੇ ਸਰਵਣ ਕਰਾਂਗੇ, ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਹੇ ਗੋਬਿੰਦ, ਹੇ ਗੋਪਾਲ, ਹੇ ਦਇਆਲ ਪ੍ਰਾਣ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰਾਥ ਅਗੰਮ ਪੂਰਨ ਮੋਹਿ ਮਾਇਆ ਧਾਰ, ਅੰਤ ਕੂਪ ਮਹਾ ਭਿਆਨ ਨਾਨਕ ਪਾਰਿ ਉਤਾਰ, ਵਾਹਿ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ, ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰਿ ਉਤਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।